हुन ट्रक चलाना सीख के करो कमाईया। 2020 CDL ड्राइविंग स्कूल फ्रेडरिक्सबर्ग वर्जीनिया विखे जिथे CDL क्लास ए बी ते पी दी ट्रेनिंग कार्स बसेस बॉक्स ट्रक कमर्शियल ट्रैक्टर ट्रेलर भी चलाने सिखाए जांदे ने। इथे ना सिर्फ पंजाबी हिंदी अंग्रेजी उर्दू ते स्पेनिश विच गलबात करन दी सहूलत है सगो रहायश दा भी प्रबंध है। अज ही संपर्क करो सनी नू 540-656-0985 ते। शमादान रेडियो पंजाब टुडे सुनने वाले तमाम स्रोतों मेरे वालों सरदार जसबीर सिंह भट्टी वालों ते समूह साडे स्टाफ वालों प्यार भरी सत श्री अकाल खुशामदीद। अज दिन है जी बुधवार, तरीक है 12 जनवरी, समा बठिंडे दियां कड़ियां मुताबक 6:30 ते तुसी इस वक्त साडे नाल बठिंडा स्टूडियो तो लाइव जुड़े हुए हो। सो साडे सारे सत्कारित स्रोते जिहड़े हमेशा ही सानू सपोर्ट करदे रहिंदे उहनां दा बहुत बहुत धन्नवाद करदे हां ते नाल ही धन्नवाद करदे हां प्रोग्राम दे स्पोंसर जिहड़े लगातार पिछले 5 सालां तों रेडियो नूं प्रोग्राम स्पोंसर करदे आ रहे ने, पिंड भैणी बडिंगा जिला लुधियाणा दे साडे सत्कारित लिसनर ते जगजीत सिंह लंडन। इस तों इलावा साडे स्पोंसर ने सरदार बलबीर सिंह उस्मानपुर, हरजाप सिंह ते भरपूर सिंह बराड बेकरसफील्ड तों। वाशिंगटन फ्रेट सर्विस जिहड़ी शैटल एरिए दे लई लोकल जॉब वास्ते ओनर ऑपरेटर ते ड्राइवर हायर कर रही है, पंजाबी ते इंग्लिश डिस्पैच करते हैं। गुरविंदर सिंह धालीवाल 2063544060 ते जगदेव संधू 2532666924 ते कॉल कर सकते हो। सो वर्जीनिया के शहर फ्रेडरिक्सबर्ग दे विच है जी 2020 CDL ड्राइविंग स्कूल। इत्थे तुसी CDL क्लास ए बी एंड पी दी ट्रेनिंग तो अलावा स्कूल बस भी सीख सकते हो। हफ्ते दे 7 डेज़ आ वीक तो तुसी जेकर ट्यूशन फी दी तंगी है वह भी तुहानू मदद करते हैं, अरेंज करा के देंदे ने ते स्टे एंड पिक एंड ड्रॉप फ्री दिता जांदा है। सनी नाल संपर्क कर लो जी 5406560985 ते। इन्हां दे जिहड़े इंस्ट्रक्टर ने बड़े पैशनेट ते प्रोफेशनल ने ते मल्टी लैंग्वेजेस दे विच तुहानूं ड्राइविंग दे गुण सिखाउंदे ने, इंग्लिश, फ्रेंच, स्पैनिश, पंजाबी, हिंदी, अरेबिक दे विच। ते सरदार जसबीर सिंह पट्टी नाल जुड़न तों पहलां कुछ होर व्यापारिक सुनेहे ते फिर बठिंडा दी ग्रीन सिटी दी अपार सफलता तों बाद हुण पेश है कन्हैयास ग्रीन सिटी, जिथे सिक्योरिटी दे पुख्ता प्रबंध, खुलियां सड़कां, हरा भरा वातावरण, बिजली दीआं अंडरग्राउंड तारां अते खूबसूरत फुल पौधे, लैंडस्केपिंग अते निर्माण कार्य चल रहे ने तेजी नाल। इस तों पहलां कि सारे प्लाट बुक हो जान, संपर्क करो 8556002064 अते 8550602071। ट्रकिंग वाले वीरो ध्यान नाल सुनो, ट्रक जिद्दां दा भी चलाउंदे हो मैनुअल जां ऑटोमैटिक, क्विक ट्रक ल्यूब चेते आही ना रखियो, ट्रक दी बढ़िया सर्विस लई क्विक ट्रक ल्यूब। लो जी तीजी लोकेशन भी खोलती है, एग्जिट 579 फ्रॉम हाईवे 401 इन नापनी। आहो जी कोई अपॉइंटमेंट नहीं, ड्राइव थ्रू फैसिलिटी, एग्जिट 579 फ्रॉम हाईवे 401 इन नापनी। क्विक ट्रक ल्यूब द वन स्टॉप शॉप 5196220660 जा quicktrucklube.com QTL बिकॉज वी केयर। ओ यार की सुपने देखे सी कनेडा आने तों पहला, ओ सुपने पूरे करने आ ता ड्रीम लाइनर एक्सप्रेस वाले नू कॉल कर। जी हाँ, ड्रीमलाइनर एक्सप्रेस कंपनी कैलगरी अल्बर्टा कैनेडा, जिन्हां नूं साफ सुथरे रिकॉर्ड ते 2 साला तजर्बे वाले ड्राइवर दी लोड़ है। इन्हां कोल कैलगरी अल्बर्टा तो कैलिफोर्निया ते एरिजोना दे सिद्धे रन है। इन्हां कोल ड्राई ते रीफर लोड भी है, होम रिटर्न विद इन 5 डेज, बाई वीकली ते चंगी तनखा दिंदे आ, और हाँ सिंगल ते टीम्स दोनों नू हायर कर देने। वधेरे जानकारी लई कॉल 403-404-9501। ड्रीमलाइनर एक्सप्रेस कंपनी कैलगरी अल्बर्टा कैनेडा। ओए मेरे वीर, मैनू बस एक गल दस दे भी आ जेड़ी तू ट्रैवलिंग करदा ते ओदे तों बाद फ्रेश रहना, एदा राज की है? एदा राज है अर्लिंगटन फ्यूल स्टॉप। अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते, जिथे तुहानू फ्री कॉफी, फ्री फैक्स सर्विस, फ्री ट्रक पार्किंग, रोटी, ठेका, लॉन्ड्री, शावर ते ट्रकां दा होर भी सामान आसानी नाल मिलेगा। हुणे कॉल करो 360-652-6066 यानी 360
6566 ये दो लोकेशन तो सेवा में प्रदान कर देने सेकंड लोकेशन लॉस्ट हिल ट्रेवल सेंटर 14814 एलोम स्ट्रीट लॉस्ट हिल्स फोन नंबर 6016 797 2354 जी हाँ अकाल ट्रक एंड ट्रेलर सेंटर विनिपेग कनाडा जेडे हर तरह दी मेजर ते माइनर ट्रक एंड ट्रेलर रिपेयर कर दी हैं डीओटी सेफ्टी इंस्पेक्शंस कर दी हैं ए हर तरह दी ब्रेका दे काम तो लेके सस्पेंशन टायर इंस्टॉलेशन इलेक्ट्रिक एंड डायग्नोस रीबिल्ड ट्रांसमिशन डिफरेंशियल ते क्लच जॉब्स ऑयल चेंज हर एक काम बड़ी तसल्ली नाल करदे हैं जी ए एमपीआई अप्रूव्ड ने और हां ए सीजनल सर्विसेज भी प्रोवाइड करदे हैं 24 घंटे 7 दिन दी सर्विसेज लई ते वधेरे जानकारी लई कॉल करो 204-409-2000 या फिर कॉल करो 204-770-0460 सो प्रोग्राम शमदान दे विच मेरे नाल सरदार जसवीर सिंह पट्टी जुड़ गए ने पट्टी साहब सत श्री अकाल जी सत श्री अकाल जी ਪੱਟੀ ਸਾਹਿਬ ਅੱਜ ਬਿਕਰਮ ਸਿੰਘ ਮਜੀਠੀਆ ਨੇ ਪੇਸ਼ ਹੋਣਾ ਸੀ ਐਸ ਆਈ ਟੀ ਕੋਲੇ ਕੀ ਪੇਸ਼ ਹੋਏ ਜੇ ਹੋਏ ਤਾਂ ਕੀ ਕੁਝ ਖਾਸ ਨਿਕਲਿਆ ਜੀ ਵੇਖੋ ਜੀ ਇਹ ਜਿਹੜੀ ਐਸ ਆਈ ਟੀ ਬਣੀ ਹੈ ਇਹ ਬਲਰਾਜ ਸਿੰਘ ਏ ਆਈ ਜੀ ਨੇ ਉਹਨਾਂ ਦੀ ਅਗਵਾਈ ਹੇਠ ਬਣੀ ਆ ਜੀ ਬਕਾਇਦਾ ਤੌਰ ਤੇ 10 January ਨੂੰ ਇਹਨਾਂ ਨੂੰ ਇੰਟਰਨ ਬਿਲ ਜਿਹੜੀ ਦਿੱਤੀ ਗਈ ਸੀ ਉਹਦੇ ਵਿੱਚ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ 12 ਨੂੰ ਬਕਾਇਦਾ ਚੌਂਕ ਤੇ ਜਿਹੜੀ ਛਿੱਟ ਬਣੀ ਉਹਦੇ ਅੱਗੇ ਪੇਸ਼ ਹੋ ਕੇ ਉਹਨਾਂ ਦੇ ਸਵਾਲਾਂ ਨੂੰ ਜਵਾਬ ਦਿਓਗੇ ਜੀ ਅੱਜ 11 ਪੇਸ਼ ਹੋਣਾ ਸੀ 11 ਤੋਂ ਪਹਿਲਾਂ ਬਿਕਰਮ ਮਜੀਠੀਆ ਉਹਨਾਂ ਦੇ ਦਫ਼ਤਰ ਦੇ ਵਿੱਚ ਆ ਗਏ ਦਫ਼ਤਰ ਦੇ ਵਿੱਚ ਆ ਕੇ ਬਕਾਇਦਾ ਤੌਰ ਤੇ ਉਹਨਾਂ ਦੇ ਵਕੀਲਾਂ ਨੂੰ ਵੀ ਜਾਣ ਦਿੱਤਾ ਕੱਲੇ ਬਿਕਰਮ ਮਜੀਠੀਆ ਗਿਆ ਉਹਨਾਂ ਦੀ ਜਿਹੜੀ ਮਾਤ ਸੀ ਪਹਿਲੀ ਮੰਜ਼ਿਲ ਤੇ ਜੀ ਉੱਥੇ ਕਰੀਬ 2-2.5 ਘੰਟੇ ਉਹਨਾਂ ਕੋਲ ਪੁੱਛਗਤਲ ਕੀਤੀ ਗਈ ਤੇ 2-2.5 ਘੰਟੇ ਬਾਅਦ ਜਦੋਂ ਉਹ ਬਾਹਰ ਆਏ ਸੀ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਸੀਗੇ ਤੁਹਾਨੂੰ ਪਤਾ ਹੋਏਗਾ 27 December 2014 ਨੂੰ ਬਕਾਇਦਾ ਤੌਰ ਤੇ ਮਜੀਠੀਆ ਨੂੰ ਇੱਕ ਵਾਰੀ ਈਡੀ ਨੇ ਗ੍ਰਿਲ ਕੀਤਾ ਸੀ ਜਿਹੜੇ ਡਿਪਟੀ ਡਾਇਰੈਕਟਰ ਨਰਿੰਦਰ ਸਿੰਘ ਜਿਨ੍ਹਾਂ ਤੇ ਇਮਾਨਦਾਰੀ ਤੇ ਲੱਗਦਾ ਵੀ ਬਹੁਤ ਇਮਾਨਦਾਰ ਬੰਦੇ ਨੇ ਉਸ ਟਾਈਮ ਤੇ ਜਦੋਂ 7-8 ਘੰਟੇ ਗ੍ਰਿਲ ਕੀਤਾ ਸੀ ਤੇ 7-8 ਘੰਟੇ ਬਾਅਦ ਬਾਹਰ ਆਏ ਤੇ ਇੰਨੀ ਠੰਡ ਹੋਣ ਦੇ ਬਾਵਜੂਦ ਪਹਿਲਾਂ ਪੱਤਰਕਾਰ ਨੂੰ ਕਹਿੰਦੇ ਸੀ ਮੈਨੂੰ 2 glass ਪਾਣੀ ਪਿਆ ਲਓ ਫਿਰ ਤੁਹਾਡੇ ਗੱਲ ਕਰ ਜੀ ਕਾਫੀ ਘਬਰਾਏ ਸੀਗੇ ਉਸ ਟਾਈਮ ਤੇ ਬਕਾਇਦਾ ਤੌਰ ਤੇ ਜੇ ਜਿਹੜਾ ਭੈਣ ਆ ਭੈਣ ਦਾ ਸਹੁਰਾ ਮੁੱਖ ਮੰਤਰੀ ਹੋਵੇ ਤੇ ਭੈਣ ਦਾ ਕਰਵੜਾ ਡਿਪਟੀ ਮੁੱਖ ਮੰਤਰੀ ਹੋਵੇ ਤੇ ਭੈਣ ਆਪ ਕੇਂਦਰ ਤੇ ਮੰਤਰੀ ਹੋਵੇ ਤੇ ਏਡੀ ਵੱਡੀ ਗ੍ਰਿਲਿੰਗ ਹੋਵੇ ਜੀ ਉਹ ਕਈ ਪ੍ਰਕਾਰ ਦੇ ਫਿਰ ਜਿਹੜੇ ਸੀ ਉਹ ਸਵਾਲ ਪੈਦਾ ਕਰਦਾ ਸੀ ਉਸ ਟਾਈਮ ਤੇ ਨਰਿੰਦਰ ਸਿੰਘ ਹੋਰਾਂ ਦਾ ਤਬਾਦਲਾ ਜਿਹੜਾ ਸੀ ਕਿਤੇ ਜਲੰਧਰ ਤੋਂ ਜਿਹੜਾ ਸੀ ਕੋਈ ਲੁਧਿਆਣੇ ਨੀ ਕੀਤਾ ਉਹਨਾਂ ਨੇ ਕੋਈ ਦਿੱਲੀ ਨੀ ਕੀਤਾ ਕੋਈ ਲਖਨਊ ਨੀ ਕੀਤਾ ਸਿੱਧਾ ਕਲਕੱਤੇ ਮਾਰੇ ਇੱਕ ਨੁੱਕਰ ਤੋਂ ਲੈ ਕੇ ਦੂਜੇ ਪਾਸੇ ਜਦੋਂ ਉਹ ਚਲੇ ਗਏ ਜਦੋਂ ਉਹਨਾਂ ਤਬਾਦਲਾ ਕੀਤਾ ਫਿਰ ਮਾਮਲਾ ਹਾਈਕੋਰਟ ਗਿਆ ਤੇ ਹਾਈਕੋਰਟ ਨੇ ਤਬਾਦਲੇ ਤੇ ਰੋਕ ਲਗਾਤੀ ਲੇਕਿਨ ਉਹਨਾਂ ਦੀ ਗੈਰ ਹਾਜ਼ਰੀ ਦੇ ਜਿਹੜਾ ਸਾਰਾ ਰਿਕਾਰਡ ਸੀ ਉਹ ਚੁੱਕ ਕੇ ਦਿੱਲੀ ਲੈ ਗਏ ਜੀ ਉਹ ਦਿੱਲੀ ਰਿਕਾਰਡ ਪੁੱਜਣ ਤੋਂ ਬਾਅਦ ਅੱਜ ਤੱਕ ਉਹ ਫਾਈਲਾਂ ਬੰਦ ਆ ਤੇ ਹੁਣ ਉਮੀਦ ਆ ਕਿ ਜਿਹੜੇ ਮਨਜਿੰਦਰ ਸਿੰਘ ਸਿਰਸਾ ਉਹ ਕਿਸੇ ਵੇਲੇ ਵੀ ਉਹ ਫਾਈਲਾਂ ਖੁਲਾ ਸਕਦੇ ਜਿਹੜੀ ਆਹ ਸਿੱਟ ਆ ਇਹਦੇ ਨਾਲੋਂ ਉਹ ਜ਼ਿਆਦਾ ਖਤਰਨਾਕ ਜੀ ਉਹ 6,000 crore ਦੀ ਜਿਹੜੀ ਮਨੀ ਲਾਂਡਰਿੰਗ ਡਰੱਗ ਸੀ ਉਹਦੇ ਬਾਰੇ ਸਿੱਧੇ ਰੈਕਟ ਬਾਰੇ ਸੀ ਜੀ ਉਹ ਬਹੁਤ ਸੀਰੀਅਸ ਮਾਮਲਾ ਹੈ ਜਿਹੜੀ ਅੱਜ ਦੀ ਪੇਸ਼ੀ ਭੁਗਤੀ ਆ ਇਹ ਬਕਾਇਦਾ ਤੌਰ ਤੇ ਹਰਪ੍ਰੀਤ ਸਿੰਘ ਸਿੱਧੂ ਦੀ ਰਿਪੋਰਟ ਜਿਹੜੀ ਸਬਮਿਟ ਕੀਤੀ ਸੀ ਉਹਦੇ ਬਿਹਾਵ ਦੇ ਉੱਤੇ ਉਹਦੇ ਵਿੱਚ ਉਹਨਾਂ ਨੇ ਅੰਸ਼ ਕੱਢ ਕੇ ਤੇ ਪਰਚਾ ਦਰਜ ਕੀਤਾ ਸੀ ਉਹਦੇ ਬਿਹਾਵ ਤੇ ਜੀ ਤੇ ਬਕਾਇਦਾ ਤੌਰ ਤੇ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਹਿਤਾ ਮਜੀਠੀਆ ਸਾਹਿਬ ਨੇ ਵੀ ਇਹ ਚ ਕੋਈ ਸ਼ੱਕ ਵਾਲੀ ਗੱਲ ਨੀ ਵੀ ਸਾਡਾ ਜਿਹੜਾ ਹਰਪ੍ਰੀਤ ਸਿੰਘ ਰਿਸ਼ਤੇਦਾਰ ਜੀ ਰਿਸ਼ਤੇਦਾਰ ਚ ਜੇ ਬਣਦੀ ਹੋਵੇ ਤੇ ਉਹ ਲਿਹਾਜ ਕਰ ਦਿੰਦਾ ਤੇ ਜੇ ਆਪਸ ਵਿੱਚ ਖੜਕਾ ਦਲਕਾ ਫਿਰ ਉਹ ਪੂਰੀਆਂ ਬਾਹਾਂ ਮਰੋੜ ਦਿੰਦਾ ਕਹਿੰਦਾ ਮੇਰੇ ਨਾਲ ਇਹੋ ਕੁਝ ਹੋਇਆ ਜੇ ਉਹਦਾ ਰਿਸ਼ਤੇਦਾਰ ਸੀ ਇਹ ਕਾਨੂੰਨ ਤੌਰ ਤੇ ਜੁਰਮ ਉਹ ਇਨਕੁਆਇਰੀ ਨਹੀਂ ਕਰ ਸਕਦਾ ਉਹ ਕਹਿੰਦਾ ਮੈਂ ਸਾਰੇ ਪੱਤੇ ਅੱਜ ਬਕਾਇਦਾ ਤੌਰ ਤੇ ਅੰਦਰ ਖੋਲ ਕੇ ਆਇਆ ਵੀ ਮੈਨੂੰ ਕਿਉਂ ਫਸਾਇਆ ਜਾ ਰਿਹਾ ਮੇਰਾ ਕਸੂਰ ਕੋਈ ਨਹੀਂ ਹੈ ਜੀ ਜਦੋਂ ਕਿ ਜਿਹੜੇ ਕੇਸ ਦੀ ਗੱਲ ਕੀਤੀ ਜਾ ਰਹੀ ਹੈ ਇਹ 2009 ਦੇ ਵਿੱਚ ਬਕਾਇਦਾ ਤੌਰ ਤੇ ਕੋਰਟ ਨੇ ਕੇਸ ਬੰਦ ਕਰ ਦਿੱਤਾ ਸੀ ਸਭ ਬੰਦੇ ਕੋਈ ਜਿਹੜੇ ਸੀ ਜਿਹੜੇ ਨਜਾਇਜ਼ ਸਨ ਉਹ ਬਰੀ ਹੋ ਗਏ ਜਿਹੜੇ ਦੋਸ਼ੀ ਸੀ ਉਹ ਜੇਲ੍ਹ ਚਲੇ ਗਏ
ਹੁਣ ਬਿਕਰਮ ਸਿੰਘ ਮਜੀਠੀਆ ਇਹ ਕਹਿੰਦਾ ਕਹਿੰਦਾ ਵੀ ਮੈਨੂੰ ਫਸਾਉਣ ਵਾਸਤੇ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਚੰਨੀ ਸਾਹਿਬ ਦੀ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ। ਸੁੱਖੀ ਰੰਧਾਵਾ ਵੀ ਸ਼ਾਮਿਲ ਹੁੰਦਾ ਰਿਹਾ, ਨਿੱਕੂ ਜਿਹੜਾ ਹੈਗਾ ਆਪਣਾ ਉਹ ਜੀਰੇ ਵਾਲਾ ਮੁੱਖ ਮੰਤਰੀ ਇਹ ਨੀ ਕਹਿੰਦਾ, ਮੁੱਖ ਮੰਤਰੀ ਕਹਿੰਦਾ ਹੁੰਦਾ ਜੀ ਇਹਦੀ ਇਨਵੈਸਟੀਗੇਸ਼ਨ ਕਰੋ, ਇਹ ਕਹਿ ਕੇ ਮੁਕਦਮਾ ਦਰਜ ਕਰਾਇਆ ਗਿਆ। ਤੇ ਸਿੱਧੂ ਸਾਹਿਬ ਤੇ ਸਟੇਜਾਂ ਤੋਂ ਕਹਿੰਦੇ ਹੁੰਦੇ ਸੀ ਵੇਖਿਓ ਬਦਲਾਅ ਤੱਕ ਨੀ ਮੈਂ ਜੀ ਦੱਸ ਕੇ ਇਹ ਕਰ ਕੀ ਰਹੇ, ਇਹ ਸਿਰਫ ਪੋਲੀਟੀਕਲ ਵੈਂਡੇਟਾ ਮੇਰੇ ਨਾਲ ਕੀਤਾ, ਇਹਨਾਂ ਹੋਰ ਕੁਛ ਨੀ ਹੈਗਾ। ਅੱਛਾ, ਕਿਹੜੀ ਐਸ ਆਈ ਟੀ ਨੂੰ? ਜਿਹੜੀ ਪੰਜਾਬ ਵਾਲੀ ਐਸ ਆਈ ਟੀ ਹੈ? ਪੰਜਾਬ ਵਾਲੀ, ਪੰਜਾਬ ਵਾਲੀ। ਅੱਛਾ ਜੀ, ਵੱਖੋ ਜਿਹੜਾ ਸਿੱਧੂ ਆ ਇਹ ਰੌਲਾ ਪਾਉਂਦਾ ਜ਼ਿਆਦਾ ਤੇ ਗਮ ਘੱਟ ਕਰਦਾ, ਇਹ 2.5 ਸਾਲ ਇਹ ਮੰਤਰੀ ਰਿਹਾ ਜੀ, ਇਹਦੀ ਪਰਫੋਰਮੈਂਸ ਕੀ ਤੁਸੀਂ ਉਹ ਵੇਖੋ। ਇਹਦਾ ਕੰਮ ਹੀ ਆ ਬਜ਼ੁਰਗ ਵਿਰੋਧੀਆਂ ਨੂੰ ਦਬਾਉਣਾ ਤੇ ਬਾਕੀ ਜਿਹੜੇ ਅਸੀਂ ਆਪਣੇ ਮਸਲੇ ਹੱਲ ਕਰਨਾ ਜੀ। 12 ਸਾਲ ਦੀ ਇਹਦੀ ਸਿਆਸੀ ਜੀਵਨ ਹੈ ਤੇ ਇਹ ਦੱਸੇ ਕਿ 12 ਸਾਲਾਂ 'ਚ ਕਿਹੜਾ ਕੰਮ ਕੀਤਾ ਹੈ। ਉਹਨਾਂ ਕਿਹਾ ਵੀ ਅਜੇ ਤੁਸੀਂ ਵੇਖੋ ਸਹੀ ਸਹੀ ਚੱਲਣ ਦੇ ਕੰਮ, ਤੁਹਾਨੂੰ ਮੈਂ ਸਭ ਕੁਛ ਦੱਸੂਗਾ ਵੀ ਕੀ ਕੁਛ ਕਰਦੇ ਕੀ ਕੁਛ ਕਮਾਇਆ ਇਹਨਾਂ ਨੇ। ਅਜੇ ਮੈਂ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆ, ਜਿੱਦਣ ਮੈਨੂੰ ਕਾਨੂੰਨ ਨੇ ਬਰੀ ਕਰਤਾ ਮੈਂ ਪੂਰੇ ਪੱਤੇ ਖੋਲ ਕੇ ਦੱਸੂਗੀ ਵੀ ਇਹ ਕੀ ਕਰਦੇ ਨੇ ਕੀ ਨਹੀਂ ਕਰਦੇ। ਨਾਲ ਉਹਨਾਂ ਇੱਕ ਮੰਗ ਕੀਤੀ ਜੀ, ਉਹਨਾਂ ਕਿਹਾ ਜਿਹੜੀ ਮੈਨੂੰ ਫਸਾਉਣ ਦੀਆਂ ਸਾਜ਼ਿਸ਼ਾਂ ਚੰਨੀ ਦੇ ਘਰ ਹੁੰਦੀਆਂ ਰਹੀਆਂ, ਉਹ ਜਿਹੜੀਆਂ ਸਾਜ਼ਿਸ਼ਾਂ ਹੁੰਦੇ ਉਹ ਵੀ ਨੰਗੀਆਂ ਕੀਤੀਆਂ ਜਾਣੀ ਚਾਹੀਦੀਆਂ। ਅੱਛਾ ਜੀ, ਮੈਂ ਸਿੱਟ ਕੋਲੋਂ ਮੰਗ ਕਰਦਾ ਵੀ ਉਹ ਵੀ ਨੰਗੀਆਂ ਕੀਤੀਆਂ ਜਾਣ, ਵੀ ਉਹ ਸਾਜ਼ਿਸ਼ਾਂ ਨੇ ਮੇਰਾ ਬੜਾ ਨੁਕਸਾਨ ਕੀਤਾ। ਇਸ ਕਰਕੇ ਉਹਨਾਂ ਨੇ ਇੰਨੀ ਗੱਲ ਕਹਿ ਕੇ ਚਲੇ ਗਏ ਨੇ। ਸਿੱਧੂ ਨੂੰ ਤਾਂ ਉੱਥੇ ਤੋਂ ਕਹਿ ਦਿੱਤਾ ਜੀ ਬੱਕਰੀ ਕਰਕੇ ਹੁੰਦੀ, ਮੈਂ ਇਹ ਬੱਕਰੀ ਲੀਡਰ ਆ ਉਹ ਮੈਂ ਕਰਦਾ, ਤੂੰ ਨਹੀਂ ਕਰਦਾ ਸਾਡੇ ਤੇ, ਅਸੀਂ ਬਾਬੇ ਨੂੰ ਤੂੰ ਕਰਕੇ ਬਜਾਉਂਦੇ, ਤੂੰ ਮੇਰਾ ਰਾਖਾ ਸੰਬੰਧੀ ਥਾਈ ਜੀ, ਮੈਂ ਕਰਦਾ ਜੀ। ਸੋ ਬਿਲਕੁਲ ਅੱਜ ਸਵਾਲਾਂ ਜਿਹੜੇ ਆ ਸਿੱਟ ਨੇ, ਫਿਰ ਇਹ ਤਾਂ ਇਹਨਾਂ ਦੀਆਂ ਗੱਲਾਂ ਹੋ ਗਈਆਂ, ਸਿੱਟ ਨੇ ਕੀ ਸਵਾਲ ਪੁੱਛੇ ਹੋ ਸਕਦੇ ਆ? ਨਹੀਂ ਸਿੱਟ ਨੇ ਵੇਖੋ 50-60 ਸਵਾਲ ਪੁੱਛੇ, ਅਜੇ ਤੱਕ ਉਹਨਾਂ ਸਿੱਟ ਨੇ ਕੋਈ ਗੱਲਬਾਤ ਕੀਤੀ ਨੀ ਕਿਸੇ ਨਾਲ, ਨਾ ਉਹਨਾਂ ਕਰਨੀ ਹੈ। ਨਹੀਂ ਉਹ ਨਹੀਂ ਕਰਦੇ, ਇਹ ਤਾਂ ਗੱਲਾਂ ਉਹ ਜਿਹੜੀ ਵੀ ਗੱਲ ਕਰਨਗੇ ਹੁਣ 18 ਤਰੀਕ ਨੂੰ ਬਕਾਇਦਾ ਤੌਰ ਤੇ ਦੱਸਣਗੇ ਵੀ ਸਾਨੂੰ ਸਹਿਯੋਗ ਕੀਤਾ ਤੇ ਨਹੀਂ ਕੀਤਾ ਨਾ, ਜੇ ਉਹਨਾਂ ਕਹਿਤਾ ਸਹਿਯੋਗ ਨਹੀਂ ਕੀਤਾ ਤੇ ਫਿਰ ਉਹ ਬਕਾਇਦਾ ਤੌਰ ਤੇ ਰਿਮਾਂਡ ਦੇਣਗੇ ਨਾ ਜੀ, ਆਹ ਲਓ ਤੁਸੀਂ ਰਿਮਾਂਡ ਲਓ ਫਿਜ਼ੀਕਲ ਤੇ ਜਿਹੜੀ ਇਨਵੈਸਟੀਗੇਸ਼ਨ ਕਰੋ, ਤੁਸੀਂ ਆਪਣੇ ਕਸਟਡੀ ਰੱਖ ਸਕਦੇ ਹੋ ਜੀ। ਵੈਸੇ ਤਾਂ ਜੱਜ ਨੇ ਉਦੋਂ ਨਹੀਂ ਕਹਿਤਾ ਸੀਗਾ ਵੀ ਲੋੜ ਪੈਣ ਤੇ ਉਹ ਇਹਨੂੰ ਗ੍ਰਿਫਤਾਰ ਕਰਕੇ ਆਪਣਾ ਰਿਮਾਂਡ ਤੇ ਰੱਖ ਸਕਦੇ ਹੋ ਜੀ, ਲੇਕਿਨ ਅੱਜ ਉਹਨਾਂ ਰੱਖਿਆ ਨੀ, ਕਿਉਂ ਨੀ ਰੱਖਿਆ, ਹੁਣ ਸਿੱਟ ਜਾਣਦੀ ਹੈ, 18 ਨੂੰ ਕੀ ਜਵਾਬ ਦਿੰਦੇ? ਜੇ ਉਹਨਾਂ ਕਹਿਤਾ ਸਾਨੂੰ ਸਹਿਯੋਗ ਕੀਤਾ ਜੀ ਪੂਰਾ ਉਹਨਾਂ ਨੇ, ਫਿਰ ਜ਼ਮਾਨਤ ਪੱਕੀ, ਫਿਰ ਇਹੀ ਜ਼ਮਾਨਤ ਪੱਕੀ ਹੋ ਜਾਏਗੀ। ਜੇ ਉਹਨਾਂ ਨੇ ਕਹਿਤਾ ਵੀ ਨਹੀਂ ਸਾਨੂੰ ਸਹਿਯੋਗ ਨੀ ਕੀਤਾ ਤੇ ਫਿਰ ਰਿਮਾਂਡ ਮਿਲੇਗਾ ਜੀ। ਹੁਣ ਇਹਨਾਂ ਨੇ ਸਹਿਯੋਗ ਕੀਤਾ ਨਹੀਂ ਕੀਤਾ, ਇਹ ਗਾਂਧੀਆਂ ਗੱਲਾਂ ਨੇ। ਦੇਖੋ ਜਿਸ ਤਰੀਕੇ ਨਾਲ ਚੜ੍ਹਦੀ ਕਲਾ ਚ ਬਾਹਰ ਆਏ ਨੇ, ਬੜੀਆਂ ਠੋਕ ਠੋਕ ਕੇ ਗੱਲਾਂ ਕੀਤੀਆਂ 2019 ਦਾ ਤੇ 2014 ਦਾ ਤੇ 2021 ਦਾ, ਜ਼ਮੀਨ ਅਸਮਾਨ ਦਾ ਫਰਕ ਸੀ ਗੱਲਬਾਤ ਦਾ ਜੀ ਜੀ। ਤੇ ਹੁਣ ਆਪਾਂ ਥੋੜਾ ਜਿਹਾ ਚੱਲੀਏ ਤਾਂ ਆਪਾਂ ਗੱਲ ਕਰਦੇ ਹਾਂ, ਕੇਜਰੀਵਾਲ ਸਿੰਘ ਅਰੋੜਾ ਆਏ ਵੀ ਨੇ ਅੱਜ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਸਾਰਾ ਕੁਛ ਕੀਤਾ ਤੇ ਚੋਣ ਪ੍ਰਚਾਰ ਵੀ ਕੀਤਾ ਜੀ। ਤੁਹਾਨੂੰ ਪਤਾ ਹੋਏਗਾ ਜਦੋਂ 2013 ਦੇ ਵਿੱਚ ਇਹਨਾਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਸ਼ੁਰੂ ਕੀਤਾ ਸੀ, ਕਿੱਥੋਂ ਕੀਤਾ ਸੀ ਜੀ? ਦਿੱਲੀ ਦੇ ਵਿੱਚ ਬਕਾਇਦਾ ਤੌਰ ਤੇ ਸ਼ੀਲਾ ਦੀਕਸ਼ਿਤ ਦੇ ਘਰ ਗਏ ਸੀ ਤੇ ਉੱਥੇ ਕਹਿ ਕੇ ਸੀ ਮੈਡਮ ਅਸੀਂ ਇੱਥੇ ਚੋਣ ਸ਼ੁਰੂ ਕੀਤੀ, ਆਮ ਆਦਮੀ ਪਾਰਟੀ ਨੂੰ ਵੋਟ ਪਾਇਓ ਜੀ, ਜਦੋਂ ਕਿ ਉਹ ਆਪ ਸੀਐਮ ਸੀ ਤੇ ਉਮੀਦਵਾਰ ਸੀ ਉਸ ਹਲਕੇ ਤੇ। ਉਹਨੇ ਅੱਗੋਂ ਮੁਸਕਰਾ ਕੇ ਤੋਰਤਾ ਸੀ ਜਾਓ ਭਾਜੀ ਤੁਸੀਂ ਕੋਈ ਗੱਲ ਨੀ ਪਾ ਦੇਂਗੇ ਵੋਟ, ਪਾ ਦੇਂਗੇ ਵੋਟ। ਹੁਣ ਇੱਥੇ ਵੀ ਇਹਨਾਂ ਇਹੋ ਕੁਛ ਕੀਤਾ, ਇਹਨਾਂ ਪ੍ਰਚਾਰ ਤੋਂ ਉਹਦੇ ਹਲਕੇ ਤੋਂ ਉਹਦੇ ਘਰ ਤੋਂ ਸ਼ੁਰੂ ਕਰਕੇ ਦਿੱਲੀ ਚ ਪ੍ਰਚਾਰ ਸ਼ੁਰੂ ਕੀਤਾ ਤੇ ਜਿੱਤ ਪ੍ਰਾਪਤ ਕੀਤੀ ਸੀ।
ਉਸੇ ਪੈਟਰਨ ਤੇ ਖਰੜ ਇਲਾਕੇ ਦੇ ਵਿੱਚੋਂ ਬਕਾਇਦਾ ਤੌਰ ਤੇ ਜਿੱਥੇ ਚੰਨੀ ਸਾਹਿਬ ਦਾ ਆਪਣਾ ਘਰ ਆ ਉੱਥੋਂ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਜੀ। ਲੋਕਾਂ ਨਾਲ ਘਰ ਘਰ ਜਾ ਕੇ ਬੂਹਾ ਖੜਕਾ ਕੇ ਉਹਨਾਂ ਨੂੰ ਹੱਥ ਚੁੱਟ ਕੇ ਵੋਟਾਂ ਦੀ ਮੰਗ ਕੀਤੀ ਵੀ ਸਾਨੂੰ ਵੋਟਾਂ ਪਾਇਓ। ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਨੌਜਵਾਨ ਵਿਦੇਸ਼ਾਂ ਦੇ ਆ ਗਏ ਉਹਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਊਗਾ ਜੀ। ਨਸ਼ੇ ਨੂੰ ਸਖਤੀ ਨਾਲ ਰੋਕਿਆ ਜਾਊਗਾ, ਭ੍ਰਿਸ਼ਟਾਚਾਰ ਨੂੰ ਨੱਥ ਪਾਵਾਂਗੇ, ਸਿਹਤ ਸਹੂਲਤਾਂ ਦਿੱਤੀਆਂ ਨਹੀਂ, ਵਿਦਿਆ ਦੇ ਸਾਰੇ ਜਿਹੜੇ ਕੁਆੜ ਖੁੱਲ ਜਾਣਗੇ ਜੀ। ਜਿਹੜੇ ਸਕੂਲ ਬੰਦ ਕੀਤੇ ਜਾਂਦੇ ਉਹ ਖੁੱਲ ਜਾਣਗੇ ਸਾਰੇ, ਵਿਦਿਆ ਤੇ ਸਿਹਤ ਸੰਭਾਲ ਸਾਰੀ ਪ੍ਰਾਇਰਟੀ ਹੋਵੇਗੀ, ਰੁਜ਼ਗਾਰ ਪ੍ਰਾਇਰਟੀ ਹੋਵੇਗੀ। ਉਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਨੂੰ ਇੰਨੀ ਗੱਲ ਕਹਿਤੀ, ਉੱਥੇ ਆਪਣਾ ਚੋਣ ਪ੍ਰਚਾਰ ਕਰਕੇ ਉਹ ਚਲੇ ਗਏ ਤੇ ਆਉਂਦੇ ਹੁੰਦੇ ਹਫ਼ਤੇ ਚ ਇੱਕ ਅੱਧੀ ਵਾਰੀ ਆ ਕੇ ਤੇ ਰੌਲਾ ਪਾ ਕੇ ਚੱਲ ਜਾਂਦੇ ਆ। ਲੇਕਿਨ ਜਿਹੜੀ ਉਹਨਾਂ ਪ੍ਰੈਸ ਤੋਂ ਕੀਤੀ ਹੈ ਜੀ, ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਵੀ ਜਿਹੜੇ ਲੋਕ ਭ੍ਰਿਸ਼ਟਾਚਾਰ ਦੇ ਦੋਸ਼ ਲਾਉਂਦੇ ਤੇ ਟਿਕਟਾਂ ਮੁੱਲ ਵੇਚੀਆਂ ਨੇ, ਪੈਸੇ ਲੈ ਕੇ ਦਿੱਤੀਆਂ ਨੇ, ਕੋਈ ਸਬੂਤ ਦਿਓ ਜੀ, ਸਾਬਤ ਕਰੋ ਇਸ ਗੱਲ ਨੂੰ ਵੀ ਅਸੀਂ ਟਿਕਟਾਂ ਵੇਚੀਆਂ ਨੇ। ਹਾਂ, ਜੇ ਸਹੀ ਤਰੀਕੇ ਨਾਲ ਸਾਬਤ ਹੋਊਗਾ, ਜਿਹਨੇ ਪੈਸੇ ਲਏ ਹੋਣਗੇ, ਜਿਹਨੇ ਪੈਸੇ ਦਿੱਤੇ ਹੋਣਗੇ, ਦੋਵਾਂ ਦੇ ਖਿਲਾਫ਼ ਬਕਾਇਦਾ ਤੌਰ ਤੇ ਮੈਂ ਆਪ ਮੁਕੱਦਮਾ ਦਰਜ ਕਰਾ ਕੇ ਉਹਨਾਂ ਨੂੰ ਜੇਲ੍ਹ ਭੇਜੂਗਾ। ਅੱਛਾ ਜੀ, ਸਾਬਤ ਕਰੋ ਜੀ ਅੱਗੇ। ਇੱਕ ਪੱਤਰਕਾਰ ਨੇ ਕਿਹਾ ਜੀ ਰਾਜੇਵਾਲ ਸਾਹਿਬ ਨੇ ਕੋਈ ਤੁਹਾਨੂੰ ਪ੍ਰੂਫ ਦਿੱਤੇ? ਕਹਿੰਦਾ ਬਿਲਕੁਲ ਦਿੱਤੇ ਆ ਜੀ, ਰਾਜੇਵਾਲ ਸਾਹਿਬ ਨੇ ਪ੍ਰੂਫ ਦਿੱਤੇ। ਇੱਕ ਉਹਨਾਂ ਨੇ ਮੈਨੂੰ ਦਿੱਤੀ ਆ ਆਪਣੀ ਪੈਨ ਡਰਾਈਵ ਦਿੱਤੀ ਆ, ਜਦੋਂ ਉਹ ਸੁਣੀ ਉਹਦੇ ਚ ਆਡੀਓ ਇੱਕ ਹੈਗੀ। ਇੱਕ ਬੰਦਾ ਕਹਿੰਦਾ ਜੀ ਕੇਜਰੀਵਾਲ ਭ੍ਰਿਸ਼ਟਾ, ਜੋ ਪੈਸੇ ਦਿਓ, ਜੋ ਕੋ ਕੰਮ ਕਰਾਉਂਦੇ ਪੈਸੇ ਦੇਣਾ ਦਿੰਦਾ ਕਿਉਂ ਨੀ ਹੈਗਾ। ਦੂਜਾ ਕਹਿੰਦਾ ਟਿਕਟਾਂ ਵੇਚੀਆਂ ਜਾ ਰਹੀਆਂ ਨੇ, ਟਿਕਟਾਂ ਦੇ ਪੈਸੇ ਲੈ ਜਾ ਰਹੇ ਆ। ਇੱਥੋਂ ਤੱਕ ਕਿ ਗੁਰਤੇਜ ਸਿੰਘ ਪੰਨੂ ਇਹਨਾਂ ਦਾ ਜੂਥ ਦਾ ਆਗੂ ਆ, ਉਹਨੇ ਬਕਾਇਦਾ ਤੌਰ ਤੇ 50 ਪ੍ਰੈਸ ਕਾਨਫਰੰਸ ਕੀਤੀ ਆ ਤੇ ਕਿਹਾ ਵੀ 50 ਹਲਕਿਆਂ ਚ ਟਿਕਟਾਂ ਵੇਚੀਆਂ ਗਈਆਂ ਜੀ। ਹੁਣ ਕੇਜਰੀਵਾਲ ਸਾਹਿਬ ਲਿਓ ਸਬੂਤ, ਰਾਜੇਵਾਲ ਸਾਹਿਬ ਬੜੇ ਸਿਆਣੇ ਸੁਲਝੇ ਹੋਏ ਇਮਾਨਦਾਰ ਵਿਅਕਤੀ ਨੇ, ਮੇਰੇ ਘਰ ਆਏ ਸੀ ਤੇ ਬਕਾਇਦਾ ਤੌਰ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਵੀ ਸਾਨੂੰ 7 ਸੀਟਾਂ ਚਾਹੀਦੀਆਂ ਜੀ। ਕਹਿੰਦਾ ਉਦੋਂ ਅਸੀਂ ਆਪਣੇ 90 ਉਮੀਦਵਾਰ ਐਲਾਨ ਕਰ ਚੁੱਕੇ ਸਨ ਤੇ 27 ਸੀਟਾਂ ਬਚੀਆਂ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਜਿਹੜੀਆਂ ਤੁਸੀਂ 5-7-10 ਲੈਣੀਆਂ ਉਹ ਲੈ ਲਓ, ਕਿਉਂਕਿ ਹੁਣ ਜਿਹੜੀਆਂ ਸੀਟਾਂ ਅਸੀਂ ਦੇ ਚੁੱਕੇ ਆ, ਵੰਡ ਚੁੱਕੇ, ਉਹ ਵਾਪਸ ਲੈਣੀਆਂ ਬਹੁਤ ਮੁਸ਼ਕਲ। ਤੇ ਰਾਜੇਵਾਲ ਸਾਹਿਬ ਕਹਿੰਦੇ ਚੰਗਾ ਜੀ ਵੀ ਲਾਲਾ ਜੀ ਤੁਸੀਂ ਆਪਣੇ ਘਰ, ਅਸੀਂ ਆਪਣੇ ਘਰ। ਉਹ ਕਹਿੰਦਾ ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨੀ ਵੀ ਸੰਯੁਕਤ ਸਮਾਜ ਮੋਰਚੇ ਦੇ ਬੰਦੇ ਖੜੇ ਕਰਨਾ ਸਾਡੀ ਆਮ ਆਦਮੀ ਪਾਰਟੀ ਦੇ ਥੋੜਾ ਜਿਹਾ ਨੁਕਸਾਨ ਹੋਊਗਾ ਜੀ, ਲੇਕਿਨ ਅਸੀਂ ਇਹ ਦਾਅਵੇ ਨਾ ਕਹਿੰਦੇ ਜਿਸ ਤਰੀਕੇ ਨਾਲ ਸਾਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ, ਅਸੀਂ ਇੱਥੇ ਸਰਕਾਰ ਬਣਾਵਾਂਗੇ ਬਕਾਇਦਾ ਤੌਰ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡਾ ਮੁੱਖ ਮੰਤਰੀ ਕੌਣ ਹੋਊਗਾ, ਲਾੜਾ ਕੌਣ ਹੋਊਗਾ ਜੀ। ਉਹ ਕਹਿੰਦੇ ਜੀ ਮੈਂ ਅਗਲੇ ਹਫ਼ਤੇ ਫਿਰ ਆਉਣਾ, ਉਸ ਹਫ਼ਤੇ ਚ ਮੈਂ ਸਭ ਕੁਛ ਤੁਹਾਨੂੰ ਦੱਸ ਦੂੰਗਾ ਵੀ ਮੁੱਖ ਮੰਤਰੀ ਕਿਹੜਾ ਹੋਊਗਾ ਤੇ ਕਿਵੇਂ ਹੋਊ ਤੇ ਕਿਹੜਾ ਨਹੀਂ ਹੋਊਗਾ ਸਭ ਦੱਸ ਦੂੰਗਾ ਜੀ। ਅੱਜ ਤੁਸੀਂ ਮਾਫ਼ੀ ਦਿਓ, ਲੇਕਿਨ ਮੈਂ ਇਹ ਗੱਲ ਕਹਿੰਦਾ ਇੰਨੀ ਗੱਲ ਵੀ ਅਸੀਂ ਕਿਸੇ ਵੀ ਦੋਸ਼ੀ ਨੂੰ ਜੇ ਵੀ ਕਿਤੇ ਕੋਈ ਪਾਇਆ ਜਾਂਦਾ ਤਾਂ ਟਿਕਟਾਂ ਵੇਚਣ ਦੇ ਮਾਮਲੇ ਵਿੱਚ ਉਹ ਬਖਸ਼ਿਆ ਬਿਲਕੁਲ ਨਹੀਂ ਜਾਊਗਾ ਜੀ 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 ਜੀ। ਪਰ ਉਹਨਾਂ ਕਿਹਾ ਵੀ ਜਿਹੜੇ ਪੈਂਫਲੇਟ ਵੰਡਣ ਦੀ ਗੱਲ ਕੀਤੀ ਜਾਂਦੀ ਪਟਿਆਲੇ ਦੇ ਵਿੱਚ, ਬਿਲਕੁਲ ਅਸੀਂ ਕੋਈ ਪੈਂਫਲੇਟ ਨਹੀਂ ਵੰਡਿਆ। ਅੱਛਾ, ਕਿਹੜੇ ਪੈਂਫਲੇਟ ਜੀ, ਕਿਸ ਤਰ੍ਹਾਂ ਦੇ ਵੰਡ ਰਹੇ ਆਪਣੇ? ਲੋਕ ਵੰਡ ਰਹੇ ਵੀ ਵੇਖੋ ਐਤਕੀ ਤੁਸੀਂ ਸਾਨੂੰ ਪੈਸੇ ਅਕਾਲੀਆਂ ਨੇ ਵੀ ਦੇਣੇ ਆ, ਕਾਂਗਰਸ ਨੂੰ ਦੇਣੇ ਆ, ਸਾਰਿਆਂ ਨੂੰ ਦੇਣੇ ਆ, ਤੇ ਹੋਰ ਤੁਸੀਂ ਆਮ ਆਦਮੀ ਪਾਰਟੀ ਵੀ ਅਸੀਂ ਕੋਈ ਪੈਂਫਲੇਟ ਲਾਇਆ, ਕਿਉਂਕਿ ਪੰਜਾਬ ਦੇ ਵਿੱਚੋਂ ਬਕਾਇਦਾ ਤੌਰ ਤੇ ਅਕਾਲੀ ਦਲ ਨੇ ਪਹਿਲੀ ਸ਼ਿਕਾਇਤ ਚੋਣ ਕਮਿਸ਼ਨ ਨੇ ਕੀਤੀ ਸੀ। ਉਹਦਾ ਜਵਾਬ ਦਾ ਭੇਜਤਾ ਵੀ ਅਸੀਂ ਕੋਈ ਪੋਸਟਿੰਗ ਲਾਇਆ, ਅਸੀਂ ਕਿਸੇ ਨੂੰ ਕੁਛ ਨੀ ਕਿਹਾ, ਕੋਈ ਕੀ ਕਰ ਨੀ ਕਰਦਾ, ਅਸੀਂ ਆਪਣੀ ਇਮਾਨਦਾਰੀ ਦੀ ਗਰੰਟੀ ਦਿੰਦੇ ਵੀ ਅਸੀਂ ਕੋਈ ਇਹੋ ਜਿਹਾ ਕੰਮ ਨੀ ਕਰਾਂਗੇ, ਨਾ ਅਸੀਂ ਕੀਤਾ ਨਾ ਕਰਾਂਗੇ ਜੀ। ਤੇ ਕੇਜਰੀਵਾਲ ਸਾਹਿਬ ਨੇ ਫਿਰ ਚੰਨੀ ਸਾਹਿਬ ਦੇ ਘਰੇ ਤਾਂ ਜਾਵੜੇ ਤੇ ਚੰਨੀ ਸਾਹਿਬ ਕਹਿੰਦੇ ਤੁਹਾਡੇ ਦੁਆਬੇ ਕੰਨੀ ਨੂੰ ਰੁੱਖ ਕਰ ਸਕਦੇ ਨੇ ਕਹਿੰਦੇ ਬਿਲਕੁਲ ਜੀ। ਵੇਖੋ ਚੰਨੀ ਸਾਹਿਬ ਜਿਹੜੇ ਆ ਉਹਨਾਂ ਦੇ ਕੱਲ ਜਿਹੜੀ ਹੁਣ ਅੱਠਵੀਂ ਫੇਰੀ ਆ ਜਲੰਧਰ, ਦੁਆਬੇ ਦੀ ਅੱਠਵੀਂ ਫੇਰੀ ਆ ਜੇ ਅੱਠਵੀਂ ਫੇਰੀ ਆ ਤੇ ਕੋਈ ਕਾਰਨ ਤੇ ਹੈਗਾ। ਉਹਨਾਂ ਦਾ ਇੱਕ ਬ੍ਰਦਰ ਆ ਮਨਮੋਹਨ ਸਿੰਘ, ਉਹਨੇ ਸਰਕਾਰੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਤੇ ਉਹ ਪਹਿਲਾਂ ਸਮਾਣੇ ਤੋਂ ਗੱਲ ਸੀਗੀ,
ਸਮਾਣੇ ਤੋਂ ਗੁਰਪ੍ਰੀਤ ਸਿੰਘ ਜੇਪੀ ਜਿਹੜਾ ਇਲੈਕਸ਼ਨ ਲੜਦਾ ਵਾ ਬਕਾਇਦਾ ਤੌਰ ਤੇ ਸਿੱਧੂ ਸਾਹਿਬ ਜਾ ਕੇ ਇਹਨੂੰ ਥਾਪੜਾ ਦੇ ਰਹੇ ਵੀ ਤਕੜਾ ਲੈ ਜਾਣਾ ਤੂੰ ਨਾਲ ਕਰੇ। ਹੁਣ ਇਹ ਕਿਹਾ ਜਾ ਰਿਹਾ ਵੀ ਉਹ ਮਨਮੋਹਨ ਸਿੰਘ ਨੂੰ ਚਮਕੌਰ ਸਾਹਿਬ ਤੋਂ ਚੋਣ ਲੜਾਈ ਜਾਊਗੀ ਤੇ ਬਕਾਇਦਾ ਤੌਰ ਤੇ ਜਿਹੜੇ ਆਪਣੇ ਹੈਗੇ ਨੇ ਚੰਨੀ ਜੀ ਇਹ ਕਰਤਾਰਪੁਰ ਜਾਂ ਆਦਮਪੁਰ ਤੋਂ ਚੋਣ ਲੜ ਸਕਦੇ ਕਿਉਂਕਿ ਇਸ ਹਲਕੇ ਚ ਇਹਨਾਂ ਕਾਫੀ ਕੰਮ ਕੀਤਾ ਤੇ ਗ੍ਰਾਂਟਾਂ ਵੀ ਸਭ ਤੋਂ ਵੱਧ 111 ਦਿਨਾਂ ਚ ਇਹਨਾਂ ਨੇ ਦਿੱਤੀਆਂ ਨੇ। ਅੱਛਾ ਜੀ, ਜੇ ਗ੍ਰਾਂਟਾਂ ਦੀ ਗੱਲ ਕਰ ਲਈਏ ਤੇ ਆਦਮਪੁਰ ਜਿਹੜੇ 4 ਮਹੀਨੇ ਵਿਧਾਨ ਸਭਾ ਦੇ ਵਿੱਚ ਕੀਤਾ ਉਹਦੇ 15 ਕਰੋੜ ਰੁਪਏ ਦਿੱਤੇ ਨੇ। ਅੱਛਾ ਜੀ, ਕਰਤਾਰਪੁਰ ਦੇ ਵਿੱਚ 17 ਕਰੋੜ ਰੁਪਏ ਦਿੱਤੇ ਨੇ। ਇਸੇ ਹਲਕੇ ਦੇ ਵਿੱਚ ਹੀ ਕਹਿੰਦੇ ਜਿਹੜਾ ਡੇਰਾ ਸੱਚਾ ਹੈਗਾ ਉਹਨਾਂ ਦਾ ਸੱਚਖੰਡ ਉਹ ਇਹਨਾਂ ਦਾ ਇੱਥੇ ਹੈਗਾ ਜੀ, ਰਵਿਦਾਸ ਨੇ ਡੇਰਾ ਉੱਥੇ ਸੀਵਰੇਜ ਪਾਉਣ ਵਾਸਤੇ ਉਹਨਾਂ ਨੂੰ 2 ਕਰੋੜ ਰੁਪਏ ਰੱਖੇ ਦਿੱਤੇ ਵੀ ਇੱਥੇ ਸੀਵਰੇਜ ਸਪੈਸ਼ਲ ਪਾਇਆ ਜਾਵੇ ਤੇ ਇਮੀਡੀਏਟਲੀ ਕਾਰਜ ਸ਼ੁਰੂ ਕੀਤਾ ਜਾਵੇ ਜੀ। ਹੁਣ ਉਹਨਾਂ ਦੀ ਇਹ ਅਰਜ਼ੀ ਕੀਤੀ ਜਾਂਦੀ ਉਹ ਆਦਮਪੁਰ ਤੋਂ ਜਾਂ ਕਰਤਾਰਪੁਰ ਸਾਹਿਬ ਤੋਂ ਚੋਣ ਲੜਨਗੇ। ਕਰਤਾਰਪੁਰ ਸਾਹਿਬ ਤੋਂ ਪਹਿਲਾਂ ਸਤਪਾਲ ਮੱਲ ਜੀ, ਜਿਹੜੇ ਖੁਦ ਉੱਥੋਂ ਕੈਂਡੀਡੇਟ ਹੁੰਦੇ ਸੀ ਤੇ ਇੱਕ ਅੱਧੀ ਵਾਰੀ ਮੇਰੇ ਖਿਆਲ 'ਚ MLA ਵੀ ਰਹੇ ਨੇ, ਉਹਨਾਂ ਨੂੰ ਘਰੋਂ ਜਾ ਕੇ ਅਕਾਲੀ ਦਲ ਦੇ ਹਲਕਾ ਹੁੰਦੇ ਜੀ, ਉਹਨਾਂ ਨੂੰ ਬਕਾਇਦਾ ਜਾ ਕੇ ਘਰ ਜਾ ਕੇ ਉਹਨਾਂ ਸੇਠ ਸਤਮਲ ਦੇ ਘਰ ਜਾ ਕੇ ਉਹਨਾਂ ਨੂੰ ਕਾਂਗਰਸ ਸ਼ਾਮਲ ਵੀ ਕੀਤਾ ਤੇ ਨਾਲ ਉਹਨਾਂ ਨੂੰ ਕਾਂਗਰਸ ਜੁਆਇਨ ਵੀ ਕਰਾਈ ਹੈ ਤੇ ਨਾਲ ਉਹਨਾਂ ਨੇ ਮਨਾ ਕੇ ਲੈ ਕੇ ਪਿਆਓ ਤੁਸੀਂ ਉੱਠੋ ਘਰ ਸੁੱਤੇ ਕੀ ਕਰਦੇ ਹੋ, ਕੰਮ ਕਰੀਏ ਆਪਾਂ ਜੀ। ਇਸ ਕਰਕੇ ਮੰਨਿਆ ਜਾਂਦਾ ਵੀ ਆਦਮਪੁਰ ਦੇ ਵਿੱਚ ਜੇ ਕਦੇ ਗਏ ਲੜੀ ਇਹਨਾਂ ਜੰਗ ਤੇ ਬੜੀ ਜਗ੍ਹਾ ਚ ਲੜਾਈ ਹੋਊਗੀ। ਉੱਥੇ ਪਵਨ ਟੀਨੂ ਆ ਪੋਸੀਬਿਲਟੀ ਆਪਣਾ ਇਲਾਕਾ ਆਪਣਾ ਹੈਗਾ ਤੇ ਉਹਦੀ ਕਾਫੀ ਆਧਾਰ ਵੀ ਹੈਗਾ ਪਵਨ ਟੀਨੂ ਦਾ ਤੇ ਬੜੀ ਲੜਾਈ ਸਖ਼ਤ ਹੋਊਗੀ ਤੇ ਹੋ ਸਕਦਾ ਵੀ ਇਹ ਕਰਤਾਰਪੁਰ ਤੋਂ ਚੋਣ ਲੜਨ ਕਿ ਇਹ ਇਲਾਕਾ ਸਾਰਾ ਉਹਨਾਂ ਦਾ ਬਰਾਦਰੀ ਦਾ ਇਲਾਕਾ ਜੀ। ਇਹ ਤਾਂ ਬਿਲਕੁਲ ਫਰਕ ਵੀ ਹੁੰਦਾ ਜੀ, ਉੱਥੇ ਜਦੋਂ ਇੱਕ ਮੁੱਖ ਤੁਹਾਡਾ ਕੇਂਦਰ ਹੋਵੇ ਧਾਰਮਿਕ ਕੇਂਦਰ ਉੱਥੇ ਹੋਵੇ ਤਾਂ ਇਹ ਤਾਂ ਹੈ ਨਹੀਂ, ਨਾਲੇ ਗਾੜਾ ਜੀ ਬਿਲਕੁਲ ਭਾਈਚਾਰੇ ਦਾ ਹੈ ਨੀ। ਹੁਣ ਵੇਖੋ ਨਾ ਜਿਹੜੇ ਇਹਦੇ ਦੁਆਬੇ ਦੇ ਵਿੱਚ ਜਲੰਧਰ ਦੇ ਵਿੱਚ 9 ਸੀਟਾਂ ਤੇ 2017 ਦੇ ਵਿੱਚ 9 ਦੇ ਵਿੱਚੋਂ 4 ਸੀਟਾਂ ਅਕਾਲੀ ਦਲ ਜਿੱਤ ਗਿਆ ਸੀ। ਅੱਛਾ ਜੀ, ਟੋਟਲ ਇੱਥੇ ਜਿਹੜੀਆਂ 23 ਸੀਟਾਂ ਨੇ ਦੁਆਬੇ ਦੇ ਵਿੱਚ, ਉਹਦੇ ਵਿੱਚੋਂ 15 ਸੀਟਾਂ ਜਿੱਤੀ ਸੀ ਕਾਂਗਰਸ ਤੇ 10 ਸੀਟਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਵਾਲੇ ਜਿੱਤੇ ਸੀ ਜੀ। ਮਤਲਬ 10 ਦੇ ਟੋਟਲ 18 ਦਿੱਤੇ ਤੇ ਬਾਕੀ ਪੂਰੇ ਪੰਜਾਬ ਚੋਂ 8 ਮਿਲੀਆਂ ਸੀ ਉਹਨਾਂ ਨੂੰ, ਕੱਲੀਆਂ 10 ਦੁਆਬੇ ਚ ਮਿਲੀਆਂ ਸੀ। ਇਸ ਕਰਕੇ ਉਹ ਚਾਹੁੰਦੇ ਵੀ ਇਹ ਕਾਂਗਰਸ ਦਾ ਜਿਹੜਾ ਗਾੜਾ ਅਕਾਲੀ ਭਾਜਪਾ ਦਾ ਗਾੜੇ ਉਹਨੂੰ ਤੋੜਨਾ ਕਿਵੇਂ, ਉਹ ਤੋੜਨ ਵਾਸਤੇ ਇੱਥੇ ਆਪ ਚੋਣ ਲੜ ਰਹੇ ਨੇ ਜੀ। ਉਹਨਾਂ ਨੂੰ ਪਤਾ ਵੀ ਜੇ ਉਹ ਆਪ ਚੋਣ ਲੜਨਗੇ 2-4 ਹਲਕੇ ਨਾਲ ਦੇ ਵਹਿ ਜਿੱਤੇ ਜਾਂਦੇ ਹੁੰਦੇ ਜੀ। ਤੇ ਕਹਿੰਦੇ ਧਰਮਵੀਰ ਗਾਂਧੀ ਜੀ ਨੇ ਸੰਨਿਆਸ ਲੈ ਲਿਆ ਜੀ। ਹਾਂ ਬਿਲਕੁਲ, ਧਰਮਵੀਰ ਗਾਂਧੀ ਹੋਰਾਂ ਨੇ ਇਹ ਗੱਲ ਕਹੀ ਆ ਜੀ। ਵੇਖੋ ਮੈਂ ਹੁਣ ਪੜ੍ਹੀ ਆ ਬਕਾਇਦਾ ਤੌਰ ਤੇ ਜਿਹੜੇ ਤਰੇ ਉਹਨੂੰ ਪੜ੍ਹਿਆ, ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਜੋ ਸਿਆਸਤ ਬਾਰੇ ਲਿਖਿਆ ਉਹਨੇ ਬਹੁਤ ਕੁਛ ਲਿਖਿਆ, ਇਸ ਕਰਕੇ ਮੈਂ ਉੱਥੋਂ ਸੰਨਿਆਸ ਲੈ ਰਿਹਾ। ਸੰਨਿਆਸ ਬਿਲਕੁਲ ਸੰਨਿਆਸ ਲੈ ਰਿਹਾ, ਸਿਆਸਤ ਤੋਂ ਕੋਈ ਨੀ ਲੜੀ ਜੰਗ ਲੜੀ ਚੋਣ ਲੜਨੀ। ਉਹ ਆਂਦੇ ਇੱਕ ਮੇਰੀ ਬਿਮਾਰੀ ਵੀ ਆ ਤੇ ਇੱਕ ਉਮਰ ਦਾ ਤਕਾਜ਼ਾ ਵੀ, ਤੇ ਮੈਸੇ ਵੈਸੇ ਹੀ ਮੈਂ ਚੋਣ ਨਹੀਂ ਲੜ ਸਕਦਾ। ਚਲੋ ਹੋ ਗਈ ਗੱਲ ਕਿ ਉਹ ਹੁਣ ਪੜਿਆ, ਤੁਹਾਨੂੰ ਪਤਾ ਹੋਏਗਾ ਉਹ ਬਕਾਇਦਾ ਤੌਰ ਤੇ 2014 ਦੇ ਵਿੱਚ ਸਾਬਕਾ ਮੁੱਖ ਮੰਤਰੀ ਬਕਾਇਦਾ ਤੌਰ ਤੇ ਕੈਪਟਨ ਸਾਹਿਬ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਨੂੰ ਹਰਾ ਕੇ ਬਣੇ ਜੀ। 2019 ਦੇ ਚੋਣਾਂ ਉਦੋਂ ਵੀ 2 ਲੱਖ ਤੋਂ ਵੱਧ ਵੋਟਾਂ ਲੈ ਗਏ ਸੀ। ਇਸ ਕਰਕੇ ਉਹਨਾਂ ਨੇ ਹੁਣ ਕਹਿਤਾ ਮੈਂ ਨੀ ਚੋਣ ਲੜਨੀ, ਲੇਕਿਨ ਮੈਂ ਗਾਂਧੀਵਾਦੀ ਹੈਗਾ ਤੇ ਗਾਂਧੀਵਾਦੀ ਕਾਂਗਰਸ ਦੇ ਬੰਦਿਆਂ ਦੀ ਚੰਗੇ ਬੰਦੇ ਦੇ ਇਮਾਨਦਾਰ ਉਹਨਾਂ ਦੀ ਮੈਂ ਸਪੋਰਟ ਜ਼ਰੂਰ ਕਰੂੰਗਾ ਜੀ ਜੀ। ਤੇ ਚਲੋ ਚੰਗੀ ਗੱਲ ਹੈ, ਸਪੋਰਟ ਕਰਨੀ ਵੀ ਚਾਹੀਦੀ ਹੈ ਚੰਗੇ ਬੰਦਿਆਂ ਦੀ। ਤੇ ਪਰ ਸੁਪਰੀਮ ਕੋਰਟ ਕਾਫੀ ਗਰਮ ਹੋਈ ਫਿਰਦੀ ਹੈ ਜੀ ਕੇਂਦਰ ਸਰਕਾਰ ਤੇ। ਦੇਖੋ ਸੁਪਰੀਮ ਕੋਰਟ ਜਿਹੜੀ ਉਹ ਠੀਕ ਕਹਿ ਰਹੀ ਹੈ ਆਪਣੀ ਗੱਲ ਦੇ। ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ, ਸੁਪਰੀਮ ਕੋਰਟ ਕੋਲ ਇੱਕ ਮਨਿੰਦਰ ਸਿੰਘ ਐਡਵੋਕੇਟ ਨੇ ਉਹ ਲੈ ਕੇ ਗਏ ਸੀ ਕੇਸ ਕਿ ਜਿਹੜੀ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਗਏ ਉਹਦੀ ਸੱਚਾਈ ਸਾਹਮਣੇ ਲਿਆਂਦੀ ਜਾਵੇ। ਉਸ ਟਾਈਮ ਤੇ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਕਹਿਤਾ ਸੀ ਪੰਜਾਬ ਸਰਕਾਰ ਨੇ ਜਿਹੜੀ 2 ਮੈਂਬਰੀ ਆਪਣੀ ਕਮੇਟੀ ਬਣਾਈ ਉਹ ਵੀ ਬੰਦ ਕਰ ਦਿਓ, ਜਿਹੜੀ ਸੈਂਟਰ 3 ਮੈਂਬਰੀ ਬਣਾਈ ਉਹ ਵੀ ਬੰਦ ਕਰ ਦਿਓ ਜੀ। ਉਹ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਆਪਣੀ ਰਿਪੋਰਟ ਭੇਜ ਚੁੱਕੀ ਸੀ ਵੀ ਸਾਨੂੰ ਨੀ ਪਤਾ ਲੱਗਾ ਵੀ ਅਚਾਨਕ ਇਹ ਕਿਸਾਨ ਕਿੱਥੋਂ ਆ ਗਏ, ਪਰ ਅਸੀਂ ਹਟਾ ਦਿੱਤੇ ਸੀ ਜੀ।
ਦੂਜੇ ਪਾਸੇ ਤਿੰਨ ਮੈਂਬਰੀ ਕਮੇਟੀ ਨੇ ਸੁਪਰੀਮ ਕੋਰਟ ਦੇ ਹੁਕਮ ਦੇ ਬਾਵਜੂਦ ਵੀ ਬਕਾਇਦਾ ਤੌਰ ਤੇ ਜਿਹੜਾ ਸੀ ਨੋਟਿਸ ਭੇਜਤੇ ਪੰਜਾਬ ਦੇ 7 ਅਫਸਰਾਂ ਨੂੰ ਜੀ। ਕੱਲ ਫਿਰ ਜਦੋਂ ਉੱਥੇ ਪੇਸ਼ ਹੋਏ ਸਾਡੇ ਸਰਕਾਰੀ ਵਕੀਲ ਤੇ ਉਹਨਾਂ ਦੀ ਝਾੜ ਝੰਮ ਕੀਤੀ ਵੀ ਤੁਹਾਨੂੰ ਅਸੀਂ ਕੀ ਕਿਹਾ ਸੀ ਜੇ ਸਾਡੇ ਕੋਲ ਤੁਸੀਂ ਪੜਤਾਲ ਕੋਈ ਜਦੋਂ ਕਹਿਤਾ ਕਿ ਤੁਸੀਂ ਬੰਦ ਕਰੋ ਸਾਰਾ ਸਿਸਟਮ ਆਪਣਾ ਕਿਉਂ ਤੁਸੀਂ ਕਰ ਜੀ। ਸਰਕਾਰੀ ਵਕੀਲ ਨੇ ਦੱਸਿਆ ਜੀ ਉਹ ਬਕਾਇਦਾ ਤੌਰ ਤੇ ਪਹਿਲਾਂ ਅਸੀਂ ਨੋਟਿਸ ਭੇਜ ਕਰਦੇ ਸੀ ਲੇਕਿਨ ਉਸ ਤੋਂ ਬਾਅਦ ਸਾਰੇ ਕੰਮ ਬੰਦ ਕਰ ਦਿੱਤੇ ਆ ਤੇ ਉਹ ਪੰਜਾਬ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਉਹਦੇ ਉੱਤੇ ਇਹਨਾਂ ਨੇ ਕਿਹਾ ਸੀ ਕਿ ਸਿਆਸਤ ਨਹੀਂ ਹੋਣੀ ਸੀ ਜੀ ਜੀ ਬਿਲਕੁਲ ਕਿਉਂਕਿ ਪ੍ਰਧਾਨ ਮੰਤਰੀ ਕਿਸੇ ਇੱਕ ਤਬਕੇ ਦਾ ਨੀ ਇੱਕ ਧੜੇ ਦਾ ਨੀ ਪ੍ਰਧਾਨ ਮੰਤਰੀ ਦੇਸ਼ ਦਾ ਵਾ ਜੀ ਜੀ ਬਿਲਕੁਲ ਜੇ ਕਿਤੇ ਕੋਈ ਤਰੁਟੀ ਰਹਿ ਗਈ ਆ ਜਾਂ ਕੁਛ ਰਹਿ ਗਿਆ ਵਾ ਬਕਾਇਦਾ ਤੌਰ ਤੇ ਤੁਸੀਂ ਕਹਿੰਦੇ ਜੀ ਵੇਖੋ ਟੈਲੀਸਕੋਪ ਗੰਨਾ ਉਹਦਾ ਧਿੰਬਲਾ ਹੋਣਾ ਸੀਗਾ ਦੱਸੋ ਕਿੱਧਰ ਦੀਆਂ ਗੱਲਾਂ ਇਹ ਪਰ ਇਹ ਦੱਸ ਦਿਓ ਵੀ 2018 ਦੇ ਵਿੱਚ ਬਿਲਕੁਲ ਬਾਰਡਰ ਤੇ ਪ੍ਰਧਾਨ ਮੰਤਰੀ ਸਾਹਿਬ ਨੀਂਹ ਪੱਥਰ ਰੱਖਣ ਗਿਆ ਸੀ ਆਪਣੇ ਉਦੋਂ ਪਾਕਿਸਤਾਨ ਤੋਂ ਟੈਲੀਸਕੋਪ ਲੱਗ ਸਕਦੀ ਸੀ ਕਰਤਾਰਪੁਰ ਲਾਂਘੇ ਦਾ ਤੇ 2019 ਚ ਬਕਾਇਦਾ ਤੌਰ ਤੇ ਉਹਦਾ ਉਦਘਾਟਨ ਕੀਤਾ ਸੀ ਬਿਲਕੁਲ ਬਾਰਡਰ ਦੇ ਨਾਲ ਉਦੋਂ ਖਤਰਾ ਕੋਈ ਨੀ ਸੀ ਜਦੋਂ ਇਹ ਸ਼ਾਇਦ ਮੈਂ ਕਿਹਾ ਯੂਐਸ ਤੋਂ ਆ ਰਹੇ ਸੀ ਤੇ ਰਸਤੇ ਚ ਇਹਨਾਂ ਨੇ ਉਹਨੂੰ ਅਫਗਾਨਿਸਤਾਨ ਤੋਂ ਆਏ ਸੀ ਜੀ ਅਫਗਾਨਿਸਤਾਨ ਤੋਂ ਨੀ ਕੁਝ ਹੋਰ ਦੇਸ਼ ਤੋਂ ਆਇਆ ਸੀ ਸਾਨੂੰ ਉੱਥੇ ਆਈ ਅਫਗਾਨਿਸਤਾਨ ਤੋਂ ਆ ਰਹੇ ਸੀ ਕਿਤੋਂ ਦੇ ਰਸਤੇ ਚ ਉਹਨਾਂ ਨੇ ਕਿਹਾ ਭਾਈ ਜਨਮ ਦਿਨ ਮੁਬਾਰਕ ਬਈ ਉਹ ਕਹਿੰਦੇ ਕਿੱਥੇ ਆ ਰਹੇ ਤੇਰੇ ਦੇਸ਼ ਦੇ ਤੋਂ ਲੰਘ ਰਹੇ ਸੀ ਕਹਿੰਦਾ ਫਿਰ ਆ ਜਾਓ ਥੱਲੇ ਇਹ ਬਕਾਇਦਾ ਤੌਰ ਤੇ ਉੱਤਰੇ ਆਪਣੇ ਜਹਾਜ਼ ਉਤਾਰ ਕੇ ਬਕਾਇਦਾ ਤੌਰ ਤੇ ਪੱਤਰਕਾਰ ਤੇ ਅਮਲਾ ਫੜਾ ਰਹਿ ਗਿਆ ਸੀ ਇਕੱਲੇ ਉਹਦੇ ਨਾਲ ਜਾ ਕੇ ਬਰਿਆਨੀ ਖਾ ਕੇ ਆਏ ਸੀ ਹੋਰ ਕੁਛ ਨੈਸ਼ਨਲ ਮੀਡੀਆ ਵੱਲੋਂ ਪ੍ਰਚਾਰਿਆ ਜਾ ਰਿਹਾ ਸੀ ਵੇਖੋ ਪ੍ਰਧਾਨ ਮੰਤਰੀ ਗੱਡੀ ਦੇ ਉੱਤੇ ਟੈਲੀਸਕੋਪ ਗੰਦਾ ਜਿਹੜਾ ਸੀ ਚਿਪ ਲਾਈ ਗਈ ਸੀ ਉਹਨੂੰ ਮਾਰਨ ਦੀ ਪ੍ਰੋਗਰਾਮ ਸੀ ਜੇ ਬੜਾ ਕੁਛ ਕਿਹਾ ਪਰ ਇਹ ਤਾਂ ਫਿਰ ਬਣਾ ਦਿੰਦਾ ਇਹ ਤਾਂ ਨੋਟਾਂ 'ਚ ਵੀ ਚਿਪ ਪਾਉਣ ਲੱਗ ਪਏ ਸੀ ਜਿਹੜੇ ਆਪਣੇ 2000 ਦੇ ਨੋਟ 'ਚ ਵੀ ਚਿਪ ਪਾਤੀ ਸੀ ਨਾ ਇਹਨਾਂ ਨੇ ਤਾਂ ਬਿਲਕੁਲ ਬਿਲਕੁਲ ਪੁਲਵਾਮਾ ਹਮਲਾ ਬਣਾਉਂਦੇ ਸੀ ਉਹ ਹੁਣ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਕਿਹਾ ਬਿਲਕੁਲ ਕੋਈ ਕਮੇਟੀ ਨਹੀਂ ਕੰਮ ਕਰੇਗੀ ਜੇ ਸਾਡੇ ਕੋਲ ਸ਼ਿਕਾਇਤ ਆਈ ਹੈ ਤੇ ਸੁਪਰੀਮ ਕੋਰਟ ਆਪਣੀ ਨਿਗਰਾਨੀ ਉਸੇ ਤਰ੍ਹਾਂ ਇਹ ਇਹਦੀ ਜਾਂਚ ਕਰੇਗੀ ਜਿੱਦਾਂ ਲਖੀਮਪੁਰ ਕਾਂਡ ਲਈ ਗਈ ਸੀ ਇਹਨਾਂ ਨੇ ਮੋਨੀਟਰ ਕੀਤਾ ਹੁਣ ਉਹਦੇ ਵਾਸਤੇ ਇੱਕ ਇਹਨਾਂ ਕਿਹਾ ਸਾਬਕਾ ਜੱਜ ਸ਼ਾਇਦ ਅੱਜ ਕਮੇਟੀ ਬਣ ਗਈ ਜੀ ਬਣ ਗਈ ਨਹੀਂ ਪਤਾ ਕਮੇਟੀ ਬਣ ਜਾਣੀ ਸੀ ਸਾਬਕਾ ਜੱਜ ਸੁਪਰੀਮ ਕੋਰਟ ਦਾ ਜਿਹੜਾ ਉਹਦੀ ਅਗਵਾਈ ਇੱਕ ਕਮੇਟੀ ਬਣੇਗੀ ਇਹ ਬਹੁਤ ਜਲਦੀ ਰਿਪੋਰਟ ਦੇਵੇਗੀ ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਲੈਗੀ ਵੀ ਉੱਥੇ ਪ੍ਰਧਾਨ ਮੰਤਰੀ ਨੂੰ ਦਿੱਕਤ ਕਿਉਂ ਆਈ ਜੀ ਉਹਦੇ ਕਾਰਨ ਦਿੱਕਤ ਕੋਈ ਦੋਸ਼ੀ ਪਾਏਗਾ ਤਾਂ ਉਸਨੂੰ ਕਾਰਵਾਈ ਵੀ ਕੀਤੀ ਜਾਊਗੀ ਚੰਗੀ ਜੀ ਗੱਲ ਆ ਆਹ ਜਿਹੜੀਆਂ ਸਿਸ਼ਤਾਂ ਸਿੱਖਣ ਲਾਉਣ ਦੀਆਂ ਗੱਲ ਕੀਤੀ ਜਾ ਰਹੀ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਜਾ ਰਹੇ ਸੀਗੇ ਜੀ ਬਕਾਇਦਾ ਤੌਰ ਤੇ ਸੈਨੀ ਵਾਲੇ ਬਾਰਡਰ ਦੇ ਉੱਤੇ ਤਾਂ ਉੱਥੋਂ ਦਾ 200 ਮੀਟਰ ਬਾਰਡਰ ਹੈਗਾ ਬਿਲਕੁਲ ਬਿਲਕੁਲ ਉੱਥੇ ਕੋਈ ਖਤਰਾ ਨਹੀਂ ਸੀ ਇਹਨਾਂ ਦੀ ਗੱਡੀ ਨੂੰ ਖਤਰਾ 30 ਕਿਲੋਮੀਟਰ ਦੂਰ ਉੱਥੇ ਡਰੋਨ ਨਾਲ ਮਿਲਾ ਜਾਣਾ ਸੀ ਫਲਾਹ ਮਿਲਣਾ ਸੀ ਪ੍ਰਧਾਨ ਮੰਤਰੀ ਸਾਹਿਬ ਦੀ ਗੱਡੀ ਜਿਹੜੀ ਬੰਬ ਪਰੂਫ ਬੁਲਟ ਪਰੂਫ ਬਕਾਇਦਾ ਤੌਰ ਤੇ ਜ਼ਹਿਰੀਲੀ ਗੈਸਾਂ ਪਰੂਫ ਹੁੰਦੀ ਜੀ ਬਿਲਕੁਲ ਇਸ ਕਰਕੇ ਖਤਰਾ ਕੋਈ ਨੀ ਸੀ ਲੇਕਿਨ ਇਹਨਾਂ ਪੁਲਵਾਮਾ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਜਿਸ ਤਰੀਕੇ ਨਾਲ ਚੰਨੀ ਸਾਹਿਬ ਨੇ ਜਾ ਕੇ ਇੱਥੋਂ ਤੱਕ ਕੀ ਕਹਿੰਦੇ ਸੁਪਰੀਮ ਕੋਰਟ ਨੇ ਇਹ ਵੀ ਕਹਿ ਦਿੱਤਾ ਵੀ ਇਹਦੇ ਸੰਬੰਧ ਵਿੱਚ ਕੋਈ ਖਬਰ ਤੇ ਇਹੋ ਜਿਹੀ ਗੱਲ ਵੀ ਨਾ ਕਰਨ ਮੀਡੀਆ ਵਾਲੇ ਆ ਬਿਲਕੁਲ ਉਹਨੂੰ ਸਭ ਕੁਝ ਬੰਦ ਕੀਤਾ ਜੀ ਟੋਟਲੀ ਸਟਾਪ ਜੀ ਜੀ ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਇਸ ਵਕਤ ਜੁੜੇ ਨੇ ਜੇਕਰ ਤੁਸੀਂ ਵੀ ਪ੍ਰੋਗਰਾਮ ਨੂੰ ਸਪੌਂਸਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ 9780141741 ਦੇ ਉੱਤੇ ਅਤੇ ਪੱਟੀ ਸਾਹਿਬ ਉੱਧਰ ਫਿਰ ਸੁਪਰੀਮ ਕੋਰਟ ਨੇ ਜਿਹੜਾ ਹੈ ਨਫ਼ਰਤੀ ਭਾਸ਼ਣਾਂ ਦੇ ਖਿਲਾਫ਼ ਵੀ ਕਹਿੰਦੇ ਸੁਣਵਾਈ ਦਾ ਮਨ ਬਣਾ ਰਿਹਾ ਦੇਖੋ ਬਿਲਕੁਲ ਬਣਾਉਣਾ ਚਾਹੀਦਾ ਸੀ ਉੱਤਰਾਖੰਡ ਦੇ ਵਿੱਚ ਜਦੋਂ ਇਹਨਾਂ ਧਰਮ ਸੰਸਦ ਕੀਤੀ ਹੈ ਬਕਾਇਦਾ ਤੌਰ ਜੀ ਉਹ ਧਰਮ ਸੰਸਦ ਦੇ ਵਿੱਚ ਜਿਹੜੇ ਉੱਥੇ ਵਿਚਾਰ ਪ੍ਰਗਟ ਕੀਤੇ ਗਏ ਉਹ ਸਾਧਵੀ ਨੇ ਜੋ ਕਿਹਾ ਸੀ ਵੇਖੋ ਨੌਜਵਾਨੋ ਮੋਬਾਈਲ ਨਾ ਖਰੀਦੋ ਹਥਿਆਰ ਖਰੀਦੋ ਪਿਸਤੌਲ ਖਰੀਦੋ ਜੇ ਤੁਸੀਂ ਇੱਥੋਂ 20 ਲੱਖ ਮੁਸਲਮਾਨ ਮੰਨ ਦਿੱਤੇ ਤੇ ਸਾਡਾ ਜਿਹੜਾ ਹਿੰਦੁਸਤਾਨ ਦਾ ਭੇਲੂ ਰਾਸ਼ਟਰ ਬਣ ਜਾਣਾ ਜਿਹੜੇ ਇਹੋ ਜਿਹੇ ਧੂੰਆਂ ਤਾਰ ਤੇ ਗਰਮ ਗਰਮ ਭਾਸ਼ਣ ਦਿੱਤੇ ਗਏ ਆ ਤੇ ਉਹਦੇ ਗਿੱਜੇ ਗਿੱਜੇ ਮੁੜਕੇ ਜਿਹੜਾ ਉਹ ਕਾਲੀ ਚਰਨ ਸੀ ਜਾ ਕੇ ਉਹ ਛੱਤੀਸਗੜ੍ਹ ਜਾ ਕੇ ਭਾਸ਼ਣ ਦਿੱਤਾ ਅਗਲੇ ਦਾ ਡੋਮ ਲਿਆ ਫਿਰ ਅੱਜ ਕੱਲ੍ਹ ਜੇਲ੍ਹ ਦੀ ਸੈਰ ਕਰ ਰਿਹਾ ਸ਼ਾਇਦ ਕੱਲ੍ਹ ਸਮਾਪਤ ਹੋਈ ਉਹਦੀ ਲੇਕਿਨ ਮੈਂ ਇਹ ਗੱਲ ਦੱਸਿਆ ਵੀ ਜਿਹੜੀ ਉੱਤਰਾਖੰਡ ਦੀ ਸਰਕਾਰ ਬੀਜੇਪੀ ਦੀ ਉੱਥੇ ਕਾਰਵਾਈ ਕੋਈ ਨਹੀਂ ਸੀ ਅਣਪਛਾਤਿਆਂ ਦੇ ਖਿਲਾਫ਼ ਬਕਾਇਦਾ ਤੌਰ ਤੇ ਮੁਕੱਦਮਾ ਦਰਜ ਹੋਇਆ ਸੀ ਉਹਦੇ ਉੱਤੇ ਜਿਹੜੇ ਗਰਮ ਗਰਮ ਭਾਸ਼ਣ ਕੀਤੇ ਸੀ ਸਿੱਧੇ ਪਿੱਛੇ ਉਹਦੇ ਵਾਸਤੇ ਉਹਨਾਂ ਕਹਿਤਾ ਵੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਇਸ ਤੇ ਵੀ ਕਮੇਟੀ ਬਣਾ ਕੇ ਇਹਦੀ ਜਾਂਚ ਕਰਾਏਗੀ ਤੇ ਜੇ ਕਿਸੇ ਨੇ ਦੇਸ਼ ਵਿਰੋਧੀ ਕੋਈ ਗੱਲ ਕੀਤੀ ਤਾਂ ਉਹਦੇ ਖਿਲਾਫ਼ ਕਾਰਵਾਈ ਕੀਤੀ ਜਾਵੇ
ਜਾਣੇ ਵਾਲੀ ਅੱਛਾ ਜੇ ਸਾਰੇ ਕੰਮ ਸੁਪਰੀਮ ਕੋਰਟ ਨੇ ਹੀ ਕਰਨੇ ਆ, ਹਾਈ ਕੋਰਟ ਨੇ ਹੀ ਕਰਨੇ ਆ, ਕੋਰਟਾਂ ਨੇ ਹੀ ਕਰਨੇ, ਤੇ ਫਿਰ ਕਾਰਜਪਾਲਕਾ ਤੇ ਫਿਰ ਉਹਦਾ ਫਾਇਦਾ ਕੀ ਹੈ? ਆਹੀ ਤਾਂ ਗੱਲ ਹੈ, ਕਰਦੇ ਭਾਂਗੋ ਨਾ ਕੀ ਬਿਨੋ, ਫਿਰ ਉਹ ਕਾਰਜਪਾਲਕਾ ਵੀ ਸੁਪਰੀਮ ਕੋਰਟ ਨੂੰ ਹੀ ਬਣਾ ਦਿਓ, ਦੋ ਚਾਰ ਬੈਂਚ ਹੋਰ ਖੜੇ ਕਰ ਦਿਓ। ਬਿਲਕੁਲ, ਦੇਖੋ ਬੈਂਚ ਖੜੇ ਕਰਨਗੇ ਜੋ ਲੱਗਦਾ। ਜਿਹੜੇ ਸਾਡੇ ਥੱਲੇ ਦੇ ਵਕੀਲ, ਛੋਟੇ ਵਕੀਲ ਨੇ, ਲੋਅਰ ਕੋਰਟ ਦੇ ਵਕੀਲ ਨੇ, ਸੈਸ਼ਨ ਜੱਜ ਤੱਕ ਪੰਗਿਆ ਤੌਰ ਤੇ ਜਿਹੜੇ ਬਣਦੇ ਨੇ, ਉਹ ਟੈਸਟ ਪਾਸ ਕਰਕੇ ਆਉਂਦੇ ਆ ਜੀ। ਹਰ ਟੈਸਟ ਹੁੰਦੇ ਆ, ਇੰਟਰਵਿਊ ਹੁੰਦੀ, ਉਹ ਪਾਸ ਕਰਕੇ ਫਿਰ ਜੱਜ ਬਣਦੇ। ਸੁਪਰੀਮ ਕੋਰਟ ਤੇ ਹਾਈ ਕੋਰਟ, ਹਾਈ ਕੋਰਟ ਦਾ ਜੱਜ ਕੋਈ ਟੈਸਟ ਨਹੀਂ ਪਾਸ ਕਰਦਾ। ਉੱਥੇ ਤੁਹਾਡੀ ਬਹੁਤ ਚੋਣੀ ਜੇ ਵੀ ਆ, ਉਹ ਤੁਹਾਨੂੰ ਜੱਜ ਬਣਾ ਦਿੰਦੇ, ਵਕੀਲ ਤੋਂ ਚੁੱਕ ਦਾ ਜੱਜ, ਹਾਲਾਤ ਤੇ ਜੱਜ ਜੀ। ਉਹਨਾਂ ਦਾ ਟੈਸਟ ਕੋਈ ਨੀ, ਟੈਸਟ ਉਹਨਾਂ ਦਾ ਵੀ ਹੋਣਾ ਚਾਹੀਦਾ, ਫਿਰ ਇੱਕ ਜੱਜ ਲੱਗਣਾ ਚਾਹੀਦਾ। ਲੇਕਿਨ ਰਮੰਨਾ ਸਾਹਿਬ ਹਾਲ ਦੀ ਘੜੀ ਬਹੁਤ ਸੋਹਣਾ ਕੰਮ ਕਰ ਰਿਹਾ। ਪਹਿਲੇ ਗੋਗੋਈ ਸਾਹਿਬ ਕਹਿੰਦੇ ਸੀ ਮੈਨੂੰ ਉਹ ਕਾਲੇ ਬਾਂਦਰ ਦੇ ਦਰਸ਼ਨ ਹੋਏ, ਕਾਲੇ ਬਾਂਦਰ ਦੇ ਦਰਸ਼ਨ ਕਰਕੇ ਫਿਰ ਮੈਂ ਲਿਖ ਦਿੱਤਾ ਵੀ ਵਾਕਿਆ ਹੀ ਇੱਥੇ ਮਸਜਿਦ ਵੀ ਉਹ ਮੰਦਰ ਢਾ ਕੇ ਬਣਾਈ ਗਈ ਸੀ ਤੇ ਇਹ ਉਹਨੇ ਜਗ੍ਹਾ ਦਿੱਤੀ ਜਾ। ਦੱਸੋ ਤੇ ਹੁਣ ਸੁਪਰੀਮ ਕੋਰਟ ਨੇ ਦਾਜ ਦੇ ਉੱਤੇ ਵੀ ਕੁਛ ਖਾਸ ਗੱਲ ਕਹੀ? ਜਿਹੜੀ ਦਾਜ ਦੀ ਗੱਲ, ਬਾਕੀ ਤੇ ਦਾਜ ਜਿਹੜਾ ਹੁੰਦਾ ਸੀ ਅੱਗੇ ਹੁੰਦਾ, ਕੋਈ ਪੈਸੇ ਪੂਸੇ ਦਿੱਤੇ ਆ, ਗਹਿਣਾ ਗੱਟਾ ਦਿੱਤਾ ਵਾ ਬਕਾਇਦਾ ਤੌਰ ਤੇ, ਉਹ ਵਾਪਸ ਨਹੀਂ ਸੀ ਮੁੜਦਾ। ਉਹਨਾਂ ਨੇ ਕਹਿ ਤਾ ਵੀ ਜਿਹੜਾ ਗਹਿਣਾ ਗੱਟਾ ਵਗੈਰਾ ਇਹ ਵੀ ਇੱਕ ਦਾਜ ਦਾ ਹਿੱਸਾ ਵਾ ਜੀ। ਜੇ ਤੁਸੀਂ ਸਹੁਰਿਆਂ ਵੱਲੋਂ ਪਾਈ ਦੀ ਗੱਲ ਕਰਦੇ ਹੋ ਤੇ ਅੱਜ ਦੀ ਪਹਿਲਾਂ ਨੇ ਕਾਨੂੰਨ ਹੈਗਾ ਉਹਨੂੰ ਔਰਤ ਧਨ ਕਿਹਾ ਜਾਂਦਾ ਸੀ ਤੇ ਵਾਪਸ ਨਹੀਂ ਸੀ ਕਰਦੀ। ਲੇਕਿਨ ਹੁਣ ਉਹਨਾਂ ਨੇ ਇੰਨੀ ਗੱਲ ਕਹਿਤੀ ਸੁਪਰੀਮ ਕੋਰਟ ਨੇ ਵੀ ਜੇ ਕਿਸੇ ਲੜਕੀ ਨੂੰ ਉਹਦੇ ਮਾਂ ਬਾਪ ਨੇ ਕੋਈ ਆਪਣਾ ਦਾਜ ਦਿੱਤਾ ਵਾ, ਕੋਈ ਕਾਂਟੇ ਪਾਏ ਨੇ, ਕੋਈ ਹਾਰ ਪਾਇਆ ਸੋਨੇ ਦਾ, ਕੋਈ ਮੁੰਦਰੀ ਪਾਈ ਆ, ਸਾਰਾ ਇਹ ਵੀ ਦਾਜ ਦਾ ਹਿੱਸਾ ਵਾ ਜੀ। ਜੇ ਕੱਲ ਨੂੰ ਅਣਬਣ ਹੁੰਦੀ ਹੈ ਤੇ ਇਹ ਵੀ ਵਾਪਸ ਕਰਨੇ ਪੈਣਗੇ, ਜੇ ਪੈਸੇ ਲੈ ਤੇ ਉਹ ਵੀ ਵਾਪਸ ਕਰਨੇ ਪੈਣਗੇ। ਇਸ ਕਰਕੇ ਉਹਨੂੰ ਵੀ ਅੱਜ ਇਹਨਾਂ ਨੇ ਦਾਜ ਦਾ ਸਬਰਾ ਦਿੱਤਾ, ਚੰਗੀ ਗੱਲ ਕੀਤੀ। ਅੱਗੇ ਇਹ ਦਾਜ ਦਾ ਹਿੱਸਾ ਨਹੀਂ ਹੁੰਦੇ ਸੀ, ਬਾਕੀ ਸਮਾਨ ਹੁੰਦੇ ਸੀ, ਆ ਸੋਫਾ ਦਿੱਤਾ ਜੀ, ਆ ਕਾਰ ਦਿੱਤੀ। ਉਹ ਇੱਥੇ ਸਾਡੇ, ਮੈਂ ਕਿਹੜਾ ਵੀਡੀਓ ਬਣਾਈ ਸੀਗੀ ਆਪਣੇ ਇੱਥੇ ਸਾਡੇ ਮਹਿਲਾ ਥਾਣੇ ਦੇ ਵਿੱਚ, ਉਹ ਗਲੀ ਜਾਂਦਾ ਵਿਚਾਰਾ, ਕੀ ਕਹਿੰਦੇ ਪਿਓ ਦਾ ਦਿੱਤਾ ਸਮਾਨ। ਹਾਂਜੀ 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 ਹਾਂਜੀ। ਸੋ ਅੱਜ ਫਿਰ ਸੁਪਰੀਮ ਕੋਰਟ ਨੇ ਕਾਫੀ ਕੁਛ ਜਿਹੜਾ ਹੈਗਾ ਉਹ ਆਪਾਂ ਕਹੀਏ ਵੀ ਆਪਾਂ ਕੀਤੀ ਹੈ ਗੱਲ। ਅਤੇ ਹੁਣ ਆਪਾਂ ਅੱਗੇ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਕਹਿੰਦੇ ਪੰਜਾਬ ਬਚਾਓ ਫਰੰਟ ਵੀ ਬਣ ਰਿਹਾ ਹੈ, ਕੌਣ ਬਣਾ ਰਿਹਾ ਜੀ, ਅਤੇ ਇਹਦਾ ਕੀ ਭਵਿੱਖ ਨਜ਼ਰ ਆਉਂਦਾ? ਦੇਖੋ ਫਰੰਟ ਫਰੁੰਟ ਤੇ ਕਈ ਬੰਦੇ ਰਹਿਣੇ ਆ ਜੀ। ਇਹ ਪੰਜ ਸਿਆਸੀ ਪਾਰਟੀਆਂ ਨੇ ਪੰਜਾਬ ਬਚਾਓ ਫਰੰਟ ਬਣਾਇਆ ਜੀ। ਇਹਦੇ ਵਿੱਚ ਹੈਗੇ ਆਲ ਇੰਡੀਆ ਹਿੰਦੂ ਮਹਾਂਸਭਾ, ਭਾਰਤੀ ਸਮਾਨਤਾ ਪਾਰਟੀ, ਜਨ ਆਸਰਾ ਪਾਰਟੀ, ਫੌਜੀ ਜਨਤਾ ਪਾਰਟੀ ਤੇ ਸਮਾਨ ਅਧਿਕਾਰ ਪਾਰਟੀ ਦੀ ਇਹ ਬਣਾ ਰਹੇ ਨੇ ਜੀ। ਇਹਨਾਂ ਦੇ ਆਗੂਆਂ ਦੀ ਬਕਾਇਦਾ ਤੌਰ ਤੇ ਮੀਟਿੰਗ ਹੋ ਗਈ ਤੇ ਵਿਸਤਾਰ ਪੂਰਵਕ ਉੱਤੇ ਜਿਹੜਾ ਵਾ ਉਹ ਵਿਚਾਰ ਵਟਾਂਦਰਾ ਵੀ ਹੋਇਆ ਵਾ। ਜਿਹੜੇ ਅਖਿਲ ਭਾਰਤੀ ਹਿੰਦੂ ਮਹਾਂਸਭਾ ਦੇ ਪ੍ਰਧਾਨ ਨੇ ਐਡਵੋਕੇਟ ਗਗਨ ਭਾਟੀਆ ਜੀ, ਉਹਨਾਂ ਕਿਹਾ ਵੀ ਸਾਰੀਆਂ ਪਾਰਟੀਆਂ ਦਾ ਇੱਕੋ ਵਿਚਾਰ ਆ ਵੀ ਇਸ ਵੇਲੇ ਸਾਨੂੰ ਚੋਣ ਲੜਨੀ ਚਾਹੀਦੀ ਆ, ਚੋਣ ਚ ਆਪਣੇ ਉਮੀਦਵਾਰ ਖੜੇ ਕਰਨੇ ਚਾਹੀਦੇ ਆ, ਕਿਉਂਕਿ ਜੋ ਦੇਸ਼ ਦੇ ਪੰਜਾਬ ਦੇ ਹਾਲਾਤ ਨੇ, ਇੱਕ ਜਿਹੜੀ ਸਾਡੇ ਰਵਾਇਤੀ ਲੀਡਰ ਆਉਂਦੇ ਆ ਉਹ ਪਹਿਲੀ ਵਾਰੀ ਆ ਜੀ, ਪਹਿਲੀ ਵਾਰੀ ਹੋ ਰਿਹਾ ਵੀ ਬਹੁਤ ਬਹੁ ਮੁਖੀ ਮੁਕਾਬਲਾ ਹੋ ਰਿਹਾ। ਪਹਿਲਾਂ ਤੇ ਦੋ ਹੀ ਪਾਰਟੀਆਂ ਹੁੰਦੀਆਂ ਸੀ, ਇੱਕ ਅਕਾਲੀ ਤੇ ਕਾਂਗਰਸ, ਕਦੀ ਉਹ ਆ ਗਏ ਕਦੀ ਉਹ ਆ ਗਏ, ਉਹ ਆਪਸ ਵਿੱਚ ਰਿਸ਼ਤੇਦਾਰ ਹੁੰਦੇ ਸੀ, ਕੰਮ ਉਹਨਾਂ ਦੇ ਹੁੰਦੇ ਸੀ, ਸਾਰੇ ਕੰਮ ਕਰ ਬੁਰੇ ਨੇ ਲੋਕਾਂ ਨੂੰ ਪੁੱਛਦਾ ਹੋਈ ਜੀ ਜੀ। ਤੇ 2012 ਦੇ ਵਿੱਚ ਪਹਿਲੀ ਵਾਰੀ ਆਮ ਆਦਮੀ ਪਾਰਟੀ ਆਈ, ਲੇਕਿਨ ਜਿਸ ਤਰੀਕੇ ਨਾਲ ਉਹਨੇ ਕੰਮ ਕੀਤਾ, ਨਾਮ ਬੜਾ ਕਮਾਇਆ, ਬੜਾ ਕੁਛ ਕੀਤਾ, ਲੀਡਰ ਜ਼ਿਆਦੇ ਤੇ ਵਰਕਰ ਘੱਟ, ਉਹਦੇ ਵਿੱਚ ਇੱਕ ਦਰਜਨ ਦੇ ਕਰੀਬ ਜਿਹੜੀ ਆਪਣੀ ਅਚਕਲਾ ਸਵਾ ਕੇ ਕਹਿੰਦੇ ਸੀ ਮੁੱਖ ਮੰਤਰੀ ਬੈਨ ਬਣਨਾ, ਉਹ ਤੇ ਸ਼ੀਸ਼ੇ ਅੱਗੇ ਖਲੋ ਕੇ ਭਾਸ਼ਣ ਨੂੰ ਕਰਨਾ ਸਿੱਖ ਗਏ ਜੀ। ਲੇਕਿਨ ਉਹ ਵਿਚਾਰੀ ਪਿੱਛੇ ਰਹਿ ਗਈ, ਪਰ ਫਿਰ ਵੀ ਉਹਦੀ ਬੜੀ ਵੱਡੀ ਪ੍ਰਾਪਤੀ ਸੀ ਵੀ ਉਹ ਵਿਰੋਧੀ ਧਿਰ ਦੀ ਪਾਰਟੀ ਬਣੀ। ਹੁਣ ਇਹਨਾਂ ਨੇ ਵੀ ਮਹਿਸੂਸ ਕੀਤਾ, ਇਹਨਾਂ ਨੇ ਵੀ ਆਖਿਆ ਵੀ ਵੇਖੋ ਜੀ, ਸਾਡੇ ਜਿਹੜੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਗੁਰੂਆਂ ਕਰਕੇ ਲੋਕਾਂ ਦੀਆਂ ਵੋਟਾਂ ਲੈ ਲੈਂਦੇ, ਮੁੜ ਕੇ ਵੋਟਾਂ ਨੂੰ ਪੁੱਛੇ ਤੱਕ ਨੀ ਜੀ, ਅਸੀਂ ਵੀ ਇੱਥੇ ਪੰਜ ਦਿਨ ਕਮੇਟੀ ਲੜਾਂਗੇ, ਇਹਦੀ ਪੰਜਵੀਂ ਕਮੇਟੀ ਬਣਾ ਦਿੱਤੀ ਆ, ਉਹ ਸਾਰਾ ਸਾਡਾ ਜਿਹੜਾ ਵਾ ਬਕਾਇਦਾ ਤੌਰ ਤੇ ਜੀ ਮੈਨੀਫੈਸਟੋ ਵਗੈਰਾ ਤਿਆਰ ਕਰੂਗੀ, ਮੁੜ ਕੇ ਅਸੀਂ ਆਪਣੇ ਜਿਹੜੇ ਸੀ ਉਸ ਇਹਨਾਂ ਚੋਣਾਂ ਚ ਖੜੇ ਕਰਾਂਗੇ ਜੀ। ਤੇ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਆ ਜੀ ਇੱਕ ਨਾਨਕਸਰ ਭੱਗੂਪੁਰਾ,
ਇੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਸੀਗੀ, ਕੀ ਅਪਡੇਟ ਹੈ ਜੀ? ਦੋਸ਼ੀ ਤਾਂ ਕੋਈ ਕਹਿੰਦੇ ਜਿਹੜਾ ਉਹ ਜਿਹੜਾ ਉੱਥੇ ਉਹ ਮੁੰਡਾ ਫੜਿਆ ਗਿਆ ਉਹ ਬੇਸਿਕਲੀ ਪੱਛਮੀ ਬੰਗਾਲ ਦਾ ਸ਼ਾਇਦ ਮੁਸਲਮਾਨ ਹੋ ਗਿਆ ਜੀ। ਉਹਦਾ 5 ਦਿਨ ਦਾ ਰਿਮਾਂਡ ਸੀ ਤੇ 5 ਦਿਨ ਦੇ ਰਿਮਾਂਡ ਤੇ ਬਾਅਦ ਉਹਨੂੰ ਜਿਹੜਾ ਕੱਲ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਉਹਦੀ ਹਾਲਤ ਵੇਖ ਕੇ ਉਹਨਾਂ ਨੇ ਕਿਹਾ, ਜੱਜ ਨੇ ਕਿਹਾ ਕਿ ਇਹਦਾ ਅੰਮ੍ਰਿਤਸਰ ਦੇ ਸਿਵਲ ਸਰਜਨ ਕੋਲੋਂ ਜਾ ਕੇ ਡਾਕਟਰੀ ਮੁਆਇਨਾ ਕੀਤਾ ਜਾਵੇ ਜੀ। ਮਨੋਵਿਗਿਆਨਕਾਂ ਦੀ ਰਾਏ ਲਈ ਜਾਵੇ ਵੀ ਇਹਦਾ ਦਿਮਾਗੀ ਸਦਨ ਠੀਕ ਹੈ ਕਿ ਨਹੀਂ ਹੈ। ਹੁਣ ਅੱਜ ਉਹਨੂੰ ਵਿਖਾਉਣਾ ਸੀ ਤੇ ਕੱਲ 13 ਤਰੀਕ ਨੂੰ ਪੇਸ਼ ਕਰਨਗੇ। 13 ਤਰੀਕ ਨੂੰ ਉਮੀਦ ਆ ਵੀ ਉਹਨੂੰ ਸੈਂਟਰਲ ਜੇਲ੍ਹ ਭੇਜ ਦਿੱਤਾ ਜਾਊਗਾ ਜੀ। ਜੋ ਪੁਲਿਸ ਨੇ ਸੰਕੇਤ ਦਿੱਤੇ ਆ ਵੀ ਉਹਦਾ ਜਿਹੜਾ ਦਿਮਾਗ ਠੀਕ ਨੀ, ਜੇ ਦਿਮਾਗ ਠੀਕ ਨੀ ਉਹ ਗੁਰਦੁਆਰੇ ਚ ਲੋਰ ਕਿਉਂ ਨਹੀਂ ਜਾਂਦਾ? ਕਿੱਥੋਂ ਚੱਲਿਆ ਗੁਰਦੁਆਰੇ? ਗੱਲ ਤਾਂ ਆਹੀ ਆ ਜਾਂਦੀ ਹੈ ਨਾ, ਹੈ ਉਹਦੇ ਲਈ ਅਸੀਂ ਸੋਚੀ ਹੈ ਨਾ ਜੀ। ਹਾਂ ਹਾਂ, ਗੁਰਦੁਆਰੇ ਦੇ ਵਿੱਚ ਰਹਿਣ ਨੂੰ ਥਾਂ ਮਿਲ ਜਾਂਦੀ ਹੈ, ਗੁਰਦੁਆਰੇ ਚ ਖਾਣ ਨੂੰ ਥਾਂ ਰੋਟੀ ਮਿਲ ਜਾਂਦੀ ਹੈ, ਚਾਹ ਮਿਲ ਜਾਂਦੀ ਹੈ, ਤੇ ਫਿਰ ਦੁਸ਼ੀ ਤੁਸੀਂ ਹੋ ਗਏ ਨਾ ਬਰਾਬਰ। ਦੱਸੋ ਫਿਰ, ਜਾਂ ਤਾਂ ਬਾਬੇ ਨਾਨਕ ਦਾ ਹੁਕਮ ਨਾ ਮੰਨੀਏ? ਉਹ ਤੇ ਮੰਨਣਾ ਹੀ ਪੈਣਾ ਜੀ, ਜੋ ਮਰਜ਼ੀ ਹੋ ਜਾਵੇ ਸਾਨੂੰ ਆਟਾ ਉਹਨੂੰ ਅਸੀਂ ਮਨਾ ਕਰ ਨਹੀਂ ਸਕਦੇ। ਭਗਤ ਪੂਰਨ ਸਿੰਘ ਹੋਣੀ ਜਿਹੜੇ ਹਿੰਦੂ ਕਮਿਊਨਿਟੀ ਚੰਦੇ ਜੀ, ਇਹ ਬਕਾਇਦਾ ਤੌਰ ਤੇ ਮਾਤਾ ਵੈਸ਼ਨੋ ਰਹਿੰਦੇ ਸੀ ਤੇ ਕਰਤਾਰਪੁਰ ਸਾਹਿਬ ਲਾਗੇ ਇੱਕ ਮੰਦਰ ਸੀਗਾ ਤੇ ਉੱਥੇ ਜਾ ਕੇ ਸੇਵਾ ਕਰਦੇ ਰਹੇ ਸਾਰਾ ਦਿਨ ਭੁੱਖੇ ਆਏ। ਤੇ ਸ਼ਾਮਾਂ ਨੂੰ ਪੰਡਿਤ ਕਹਿੰਦਾ ਜੀ ਮੰਦਰ ਖਾਲੀ ਕਰੋ, ਕਹਿੰਦਾ ਯਾਰ ਮੈਂ ਰਾਤ ਰਹਿਣਾ, ਮੈਂ ਸਵੇਰੇ ਗਾਹ ਅੱਗੇ ਚਲ ਜਾਣਾ, ਤੁਸੀਂ ਮੈਨੂੰ ਅੱਜ ਰਹਿਣ ਦਿਓ। ਆਂਦਾ ਨਾ ਨਾ ਇੱਥੇ ਜਗ੍ਹਾ ਕੋਈ ਨੀ ਹੈਗੀ, ਬਿਲਕੁਲ ਨੀ ਇੱਥੇ ਜੀ, ਰਾਤ ਦੇ ਤੋਂ ਬਾਅਦ ਚੱਲ ਦੋ ਇੱਥੇ। ਉਹ ਕਹਿੰਦਾ ਬੜੀ ਗੱਲ ਬਣ ਦਾਣਾ ਦੱਸ ਜਾਵਾਂ ਕਿੱਥੇ? ਆਂਦਾ ਉਹ ਸਾਹਮਣੇ ਗੁਰਦੁਆਰਾ ਉੱਥੇ ਚਲ ਜਾ ਤੂੰ। ਭਗਤ ਪੂਰਨ ਸਿੰਘ ਹੋਰੀ ਕਹਿੰਦੇ ਜੀ ਜਦੋਂ ਮੈਂ ਉੱਥੇ ਗਿਆ ਬਕਾਇਦਾ ਤੌਰ ਤੇ ਮੈਂ ਉਹਨਾਂ ਦਾ ਪ੍ਰਸ਼ਾਦਾ ਛਕਾਇਆ, ਨਾਲ ਦੁੱਧ ਦੇ ਪਿਆ, ਮੈਨੂੰ ਵੀ ਮੁੜਕੇ ਨਾਲ ਇੱਕ ਬੰਦੇ ਨੇ ਉੱਠ ਕੇ ਖੜਾ ਹੋ ਕੇ ਕਿਹਾ ਵੀ ਜਿਹਨੇ ਰਾਤ ਸੰਗਤ ਨੇ ਰਹਿਣਾ ਉਹ ਸਟੋਰ ਤੋਂ ਜਾ ਕੇ ਸਰਾਣਾ ਚਾਦਰ ਤੇ ਕੇਸ ਲੈ ਲੈ, ਜਿਹਨੇ ਰਾਤ ਰਹਿਣਾ ਇੱਥੇ। ਆਂਦਾ ਮੈਂ ਬਕਾਇਦਾ ਤੌਰ ਤੇ ਉੱਥੇ ਪ੍ਰਸ਼ਾਦਾ ਵੀ ਛਕਿਆ, ਸਭ ਕੁਛ ਕੀਤਾ ਤੇ ਜਾ ਕੇ ਇਹ ਸਮਾਨ ਲੈ ਕੇ ਰਾਤ ਉੱਥੇ ਕੱਟੀ ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਵੀ ਇਹ ਗੁਰਦੁਆਰੇ ਇਹ ਕਰਤਾਰ ਇੱਥੇ ਵੱਸਦਾ ਵਾ, ਆਪਾਂ ਇਸੇ ਗੁਰਦੁਆਰੇ ਦਾ ਆਸਰਾ ਲੈਣਾ। ਉਦੋਂ ਉਹ ਸਿੰਘ ਛੱਡ ਕੇ ਤੇ ਸਿੰਘ ਸਿੱਧ ਤੋਂ ਬਾਅਦ ਜਿਹੜਾ ਉਹਨਾਂ ਨੇ ਨਾਮ ਨਾ ਖੱਟਿਆ ਉਹ ਸਾਰੀ ਦੁਨੀਆਂ ਜਾਣਦੀ ਹੈ ਜੀ। ਸੋ ਪੱਟੀ ਸਾਹਿਬ ਕੁਛ ਹੋਰ ਤੁਹਾਡੇ ਤੋਂ ਇਜਾਜ਼ਤ ਲੈ, ਸ਼ੁਕਰੀਆ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ, ਧੰਨਵਾਦ ਸਮਾਂ ਦੇਣ ਦੇ ਲਈ। ਅਤੇ ਫਿਲਹਾਲ ਇੱਕ ਬ੍ਰੇਕ ਦਾ ਸਮਾਂ, ਅਤੇ ਬ੍ਰੇਕ ਤੋਂ ਬਾਅਦ ਆਪਾਂ ਫਿਰ ਜੁੜਦੇ ਹਾਂ ਤੁਹਾਡੇ ਨਾਲ ਤਾਜ਼ਾ ਤਰੀਨ ਖਬਰਾਂ ਦੇ ਉੱਤੇ, ਜੁੜੇ ਰਹੋ ਰੇਡੀਓ ਪੰਜਾਬ। ਬਠਿੰਡਾ ਦੀ ਗ੍ਰੀਨ ਸਿਟੀ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਪੇਸ਼ ਹੈ ਕਨਈਆਜ਼ ਗ੍ਰੀਨ ਸਿਟੀ, ਜਿੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ, ਖੁੱਲੀਆਂ ਸੜਕਾਂ, ਹਰਾ ਭਰਾ ਵਾਤਾਵਰਣ, ਬਿਜਲੀ ਦੀਆਂ ਅੰਡਰਗਰਾਊਂਡ ਤਾਰਾਂ ਅਤੇ ਖੂਬਸੂਰਤ ਫੁੱਲ ਪੌਦੇ, ਲੈਂਡਸਕੇਪਿੰਗ ਅਤੇ ਨਿਰਮਾਣ ਕਾਰਜ ਚੱਲ ਰਹੇ ਨੇ ਤੇਜ਼ੀ ਨਾਲ। ਇਸ ਤੋਂ ਪਹਿਲਾਂ ਕਿ ਸਾਰੇ ਪਲਾਟ ਬੁੱਕ ਹੋ ਜਾਣ, ਸੰਪਰਕ ਕਰੋ 8550200064 ਅਤੇ 85560021। ਟਰੱਕਿੰਗ ਵਾਲੇ ਵੀਰੋ ਧਿਆਨ ਨਾਲ ਸੁਣੋ, ਟਰੱਕ ਜਿੱਦਾਂ ਦਾ ਵੀ ਚਲਾਉਂਦੇ ਹੋ, ਮੈਨੂਅਲ ਜਾਂ ਆਟੋਮੈਟਿਕ, ਕੁਇਕ ਟਰੱਕ ਲਿਊਬ ਚੇਤੇ ਆਹੀ ਨਾ ਰੱਖਿਓ। ਟਰੱਕ ਦੀ ਵਧੀਆ ਸਰਵਿਸ ਲਈ ਕੁਇਕ ਟਰੱਕ ਲਿਊਬ। ਲਓ ਜੀ, ਤੀਜੀ ਲੋਕੇਸ਼ਨ ਵੀ ਖੋਲਤੀ ਆ, ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ। ਆਹੋ ਜੀ, ਕੋਈ ਅਪੁਆਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ। ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ। ਕੁਇਕ ਟਰੱਕ ਲਿਊਬ, ਦ ਵਨ ਸਟਾਪ ਸ਼ਾਪ। 519-622-0660 ਜਾਂ quicktrucklube.com। QTL, because we care. ਜਿਨ੍ਹਾਂ ਨੂੰ ਸਾਫ ਸੁਥਰੇ ਰਿਕਾਰਡ ਤੇ 2 ਸਾਲਾਂ ਤਜਰਬੇ ਵਾਲੇ ਡਰਾਈਵਰ ਦੀ ਲੋੜ ਹੈ, ਇਹਨਾਂ ਕੋਲ ਕੈਲਗਰੀ ਅਲਬਰਟਾ ਤੋਂ ਕੈਲੀਫੋਰਨੀਆ ਤੇ ਐਰੀਜ਼ੋਨਾ ਦੇ ਸਿੱਧੇ ਰਨ ਹੈ। ਇਹਨਾਂ ਕੋਲ ਡਰਾਈ ਤੇ ਰੀਫਰ ਲੋਡ ਵੀ ਹੈ। ਹੋਮ ਰਿਟਰਨ ਵਿਦ ਇਨ 5 ਡੇਜ਼, ਬਾਈ ਵੀਕਲੀ ਤੇ ਚੰਗੀ ਤਨਖਾਹ ਦਿੰਦੇ ਆ। ਔਰ ਹਾਂ, ਸਿੰਗਲ ਤੇ ਟੀਮਸ ਦੋਨਾਂ ਨੂੰ ਹਾਇਰ ਕਰਦੇ ਨੇ। ਵਧੇਰੇ ਜਾਣਕਾਰੀ ਲਈ ਕਾਲ 403-404-9501, 403-404-9501। ਡ੍ਰੀਮਲਾਈਨਰ ਐਕਸਪ੍ਰੈਸ ਕੰਪਨੀ, ਕੈਲਗਰੀ, ਅਲਬਰਟਾ, ਕੈਨੇਡਾ। ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ? ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ। ਅਰਲਿੰਗਟਨ ਫਿਊਲ ਸਟਾਪ, 1801 ਪਾਇਨੀਅਰ ਸਟਰੀਟ ਹਾਈਵੇ, ਐਗਜ਼ਿਟ 208 ਤੇ, ਜਿੱਥੇ ਤੁਹਾਨੂੰ ਫ੍ਰੀ ਕਾਫੀ, ਫ੍ਰੀ ਫੈਕਸ ਸਰਵਿਸ, ਫ੍ਰੀ ਟਰੱਕ ਪਾਰਕਿੰਗ, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360-652-6066, ਯਾਨੀ 360-652-6066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। ਸੈਕਿੰਡ ਲੋਕੇਸ਼ਨ, ਲੋਸਟ ਹਿਲ ਟਰੈਵਲ ਸੈਂਟਰ, 14814 ਐਲੋਮ ਸਟਰੀਟ, ਲੋਸਟ ਹਿਲਸ, ਫੋਨ
नंबर 6617943. जी हाँ, अकाल ट्रक एंड ट्रेलर सेंटर विनिपेग कनाडा, जेडे हर तरह दी मेजर ते माइनर ट्रक एंड ट्रेलर रिपेयर कर दी हैं, डीओटी सेफ्टी इंस्पेक्शंस कर दी हैं, ए हर तरह दी ब्रेक दे काम तो लेके सस्पेंशन, टायर इंस्टॉलेशन, इलेक्ट्रिक एंड डायग्नोस, रीबिल्ड ट्रांसमिशन, डिफरेंशियल ते क्लच जॉब्स, ऑयल चेंज, हर एक काम बड़ी तसल्ली नाल करदे हैं जी। ए MPI अप्रूव्ड ने और हाँ, ए सीजनल सर्विसेज भी प्रोवाइड करदे हैं। 24 घंटे 7 दिन दी सर्विसेज लई ते वधेरे जानकारी लई कॉल करो 204-409-2000 या फिर कॉल करो 204-770-0460। ट्रक चलाना सीख के करो कमाईया 2020 CDL ड्राइविंग स्कूल फ्रेडरिक्सबर्ग वर्जीनिया विखे, जिथे CDL क्लास ए बी ते पी दी ट्रेनिंग कार्स, बसेस, बॉक्स ट्रक, कमर्शियल ट्रैक्टर ट्रेलर भी चलाने सिखाए जांदे ने। इथे ना सिर्फ पंजाबी, हिंदी, अंग्रेजी, उर्दू ते स्पेनिश विच गलबात करन दी सहूलत है, सगो रहायश दा भी प्रबंध है। अज ही संपर्क करो सनी नू 540-656-09-85 ते। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ। ਮੇਰੇ ਨਾਲ ਅਹਿਮ ਖਬਰ ਲੈ ਕੇ ਮੇਰੇ ਸਹਿਯੋਗੀ ਅਮਨਦੀਪ ਗੋਸਲ ਇਸ ਵਕਤ ਫੋਨ ਲਾਈਨ ਤੇ ਜੁੜ ਗਏ ਨੇ। ਅਮਨਦੀਪ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦਾਨੀਆ ਸਾਹਿਬ। ਅਮਨਦੀਪ ਜੀ, ਅੱਜ ਬਠਿੰਡੇ ਦੇ ਵਿੱਚ ਦੇਖੋ ਕੋਡ ਆਫ ਕੰਡਕਟ ਲੱਗ ਗਿਆ, ਚੱਪੇ ਚੱਪੇ ਦੇ ਉੱਤੇ ਨਾਕੇ ਲੱਗੇ ਨੇ, ਕੇਂਦਰੀ ਸੁਰੱਖਿਆ ਬਲ ਤੈਨਾਤ ਨੇ, ਪਰ ਫਿਰ ਵੀ ਵੱਡੀ ਵਾਰਦਾਤ ਹੋ ਜਾਂਦੀ ਹੈ, ਗੈਂਗਵਾਰ ਹੋ ਜਾਂਦੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਕਿਹੜੇ ਪਿੰਡ ਹੋਈ, ਕੀ ਘਟਨਾ ਵਾਪਰੀ ਹੈ ਜੀ? ਜੀ ਬਿਲਕੁਲ ਦਾਨੀਆ ਸਾਹਿਬ, ਬਠਿੰਡੇ ਤੋਂ ਅੱਜ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਿੰਡ ਲਹਿਰਾ ਖਾਨਾ ਤੋਂ ਜਿਹੜਾ ਹੈਗਾ, ਉੱਥੇ ਦਿਨ ਦਿਹਾੜੇ ਦੋ ਨੌਜਵਾਨਾਂ ਦੇ ਜਿਹੜੇ ਹੈਗਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਵੀ ਉਸ ਸਮੇਂ ਕੀਤਾ ਜਾਂਦਾ, ਉਹ ਮਨਪ੍ਰੀਤ ਉਰਫ ਛੱਲਾ ਨਾਮਕ ਜੋ ਨੌਜਵਾਨ ਆਪਣੀ ਤਾਈ ਦੇ ਭੋਗ ਤੇ ਸੀ, ਉੱਥੇ ਤਿੰਨ ਨੌਜਵਾਨ ਆਉਂਦੇ ਆ, ਉਹਨੂੰ ਬੁਲਾ ਕੇ ਬਾਹਰ ਲੈ ਕੇ ਜਾਂਦੇ ਆ, ਤੇ ਇਸ ਦੌਰਾਨ ਬਾਹਰ ਜਾਂਦੇ ਸਮੇਂ ਉਹਨਾਂ ਤੇ ਗੋਲੀਆਂ ਦਾਗ ਦਿੱਤੀਆਂ ਜਾਂਦੀਆਂ ਜੀ। ਤੇ ਮਾੜੀ ਕਿਸਮਤ ਇਹ ਵੀ ਦੋਨੇ ਜਿਹੜੇ ਮ੍ਰਿਤਕ ਨੌਜਵਾਨਾਂ ਦਾ ਨਾਮ ਇੱਕ ਹੈ ਮਨਪ੍ਰੀਤ ਜੀ, ਤੇ ਇਹ ਦੋਨੇ ਸਾਥੀ ਨੇ ਜਿਹੜੇ ਮਨਪ੍ਰੀਤ ਉਰਫ ਛੱਲਾ ਕੁਲਵੀਰ ਨਰੂਆਣਾ ਦੇ ਨੇੜਲੇ ਸਾਥੀ ਸੀ। ਤੇ ਇੱਕ ਜਿਹੜੀ ਹੁਣ ਦੇਰ ਸ਼ਾਮ ਇਸ ਖਬਰ ਦੇ ਵਿੱਚ ਵੱਡੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਵੀ ਇਸ ਕਤਲਕਾਂਡ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਭੱਲਾ ਗਰੁੱਪ ਵੱਲੋਂ ਲੈ ਲਈ ਗਈ ਹੈ। ਫਿਲਹਾਲ ਮੌਕੇ ਤੇ ਜਿਹੜਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਆ ਪਹੁੰਚਿਆ ਹੈ, SSP ਬਠਿੰਡਾ ਖੁਦ ਅਜੇ ਮਰੂਜਾ ਘਟਨਾ ਸਥਾਨ ਤੇ ਪਹੁੰਚੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਦੋਸ਼ੀਆਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਪਰ ਫਿਲਹਾਲ ਜੋ ਜਾਣਕਾਰੀ ਹੱਥ ਲੱਗੀ ਹੈ ਵੀ ਉਹ ਜਿਹੜੇ ਹਮਲਾਵਰ ਸੀ ਉਹ ਕਾਲੇ ਰੰਗ ਦੀ ਸਕੋਡਾ ਗੱਡੀ ਤੇ ਆਏ ਸਨ, ਜਿਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਗੁਰਦੁਆਰਾ ਸਾਹਿਬ ਤੋਂ ਬਾਹਰ ਲਿਜਾ ਕੇ, ਤੇ ਨੌਜਵਾਨ ਤੇ ਗੋਲੀਆਂ ਦਾਗੀਆਂ ਗਈਆਂ। ਫਿਲਹਾਲ ਦੋਨਾਂ ਦੀ ਮੌਤ ਹੋ ਚੁੱਕੀ ਹੈ ਤੇ ਇਹਨਾਂ ਦੇ ਜਿਹੜੀਆਂ ਮ੍ਰਿਤਕ ਦੇਹੀਆਂ ਉਹ ਆਦੇਸ਼ ਹਸਪਤਾਲ ਭੁੱਚੋ ਮੰਡੀ ਵਿਖੇ ਰਖਵਾਈਆਂ ਗਈਆਂ ਗੀਆਂ। ਪਰ ਸਵਾਲ ਇਹ ਖੜਾ ਹੁੰਦਾ ਵੀ ਇੰਨੇ ਸਖ਼ਤ ਸੁਰੱਖਿਆ ਪ੍ਰਬੰਧ ਹੋਣ ਦੇ ਬਾਵਜੂਦ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸਲੇ ਜਮ੍ਹਾਂ ਕਰਵਾਉਣ ਦੇ ਬਾਵਜੂਦ ਜਿਹੜਾ ਹੈਗਾ ਘਟਨਾ ਵਾਪਰ ਜਾਂਦੀ ਹੈ, ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਵਾਲ ਖੜੇ ਕਰਦੀ ਹੈ। ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈਗਾ ਜੋ ਆਪਦੇ ਆਪ ਨੂੰ ਇੰਨਾ ਸਖ਼ਤ ਕਹਾ ਰਿਹਾ, ਹਰ ਇੱਕ ਜਿਹੜਾ ਹੈਗਾ ਅਸਲਾ ਧਾਰਕ ਨੂੰ ਫੋਨ ਕਰ ਅਸਲਾ ਜਮ੍ਹਾਂ ਕਰਾਉਣ ਲਈ। ਇਹ ਤਾਂ ਗੱਲ ਸਿਆਣੀ ਹੈ, ਤੁਹਾਡੀ ਅਸਲਾ ਧਾਰਕਾਂ ਨੂੰ ਤਾਂ ਫੋਨ ਕਰਾਈ ਜਾਂਦੇ, ਉਹਦੇ ਵਾਰਦਾਤਾਂ ਫਿਰ ਲਾਇਸੈਂਸੀ ਅਸਲਿਆਂ ਨਾਲ ਥੋੜਾ ਹੁੰਦੇ ਆ ਜੀ। ਸੋ ਇਹਦਾ ਕਹਿੰਦੇ ਕਿ ਫੇਸਬੁੱਕ ਤੇ ਸੁੱਖਾ ਦੁੰਨੇ ਕੇ ਆ ਮੁੰਡਾ, ਕੋਈ ਟੋਰੋਂਟੋ ਦੇ ਵਿੱਚ ਰਹਿੰਦਾ, ਉਹਨੇ ਜਿਹੜੀ ਹੈ ਫੇਸਬੁੱਕ ਦੇ ਉੱਤੇ ਅਪਡੇਟ ਕੀਤੀ ਹੈ, ਦਵਿੰਦਰ ਬੀਹਾ ਗਰੁੱਪ ਕਰਕੇ ਲਿਖਿਆ, ਭੱਲਾ ਬਠਿੰਡਾ ਤੇ ਫਤਿਹ ਨਾਗਰੀ ਨੂੰ ਜਿਹੜਾ ਉਹਨੇ ਅਟੈਕ ਕੀਤਾ। ਬਿਲਕੁਲ ਜੀ, ਇਹ ਉਹੀ ਗਰੁੱਪ ਹੈ ਜਿਹਨਾਂ ਨੇ ਪਹਿਲਾਂ ਕੁਲਵੀਰ ਨਰੂਆਣਾ ਹੈ ਤੇ ਜਿਹੜਾ ਹੈਗਾ ਰਿੰਗ ਰੋਡ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਅੱਛਾ ਜੀ। ਉਸ ਦੌਰਾਨ ਜਿਹੜਾ ਹੈਗਾ ਕੁਲਵੀਰ ਨਰੂਆਣਾ ਬਾਲ ਬਾਲ ਬਚ ਗਿਆ ਸੀਗਾ, ਪਰ ਉਸ ਤੋਂ ਕਰੀਬ ਇੱਕ ਮਹੀਨੇ ਬਾਅਦ ਹੀ ਉਸਦੇ ਸਾਥੀ ਨੇ ਕੁਲਵੀਰ ਨਰੂਆਣੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀਗਾ। ਤੇ ਅੱਜ ਉਸੇ ਗਰੁੱਪ ਵੱਲੋਂ ਇਹ ਦੋ ਨੌਜਵਾਨਾਂ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਤੇ ਉਹਨਾਂ ਦਾ ਕਹਿਣਾ ਵੀ ਜੋ ਵੀ ਸਾਡੇ ਨਾਲ ਉਲਝੂਗਾ ਅਸੀਂ ਉਹਨਾਂ ਨੂੰ ਇਸੇ ਤਰ੍ਹਾਂ ਦੇਖਾਂਗੇ ਭਾਵੇਂ ਕੁਛ ਹੋ ਜਾਏ। ਪਰ ਇਹ ਕਿਤੇ ਨਾ ਕਿਤੇ ਕਾਰਗੁਜ਼ਾਰੀ ਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਪੁਲਿਸ ਪ੍ਰਸ਼ਾਸਨ ਦੇ, ਕਿਉਂਕਿ ਇੰਨੇ ਸਖ਼ਤ ਸੁਰੱਖਿਆ ਪ੍ਰਬੰਧ ਹੋਣ ਦੇ ਬਾਵਜੂਦ ਐਡੀ ਵੱਡੀ ਘਟਨਾ ਵਾਪਰ ਜਾਣੀ ਕੋਈ ਛੋਟੀ ਮੋਟੀ ਗੱਲ ਨਹੀਂ, ਉਹ ਵੀ ਉਸ ਸਮੇਂ ਜਦੋਂ ਮ੍ਰਿਤਕ ਨੌਜਵਾਨ ਆਪਦੀ ਤਾਈ ਦੇ ਭੋਗ ਤੇ ਵਿੱਚ ਸ਼ਾਮਿਲ ਹੋਇਆ ਸੀਗਾ, ਉਸਨੂੰ ਬਾਹਰ ਬੁਲਾ ਕੇ ਜਿਹੜਾ ਹੈਗਾ ਗੋਲੀਆਂ ਦਾਗ ਦਿੱਤੀਆਂ ਜਾਂਦੀਆਂ। ਫਿਲਹਾਲ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਜ਼ਰੂਰ ਇਹ ਕਿਹਾ ਜਾ ਰਿਹਾ ਮੀਡੀਆ ਨੂੰ ਵੀ ਅਸੀਂ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗੇ। ਮੌਕੇ ਤੇ SSP ਬਠਿੰਡਾ, SPD ਦੋਨੇ CI ਸਟਾਫ ਪਹੁੰਚੇ ਹੋਏ ਨੇ, ਤੇ ਜਿਹੜੇ SSP ਦੇ ਕਹਿਣ ਅਨੁਸਾਰ ਉਹਨਾਂ ਨੇ ਕਰੀਬ ਇੱਕ ਦਰਜਨ ਚੱਲੇ ਹੋਏ ਖੋਲ ਜਿਹੜੇ ਆ ਉਹ ਬਰਾਮਦ ਕਰ ਲਏ ਨੇ ਫਤਿਹਪੁਰ ਪਿਸਟਲ ਦੇ ਜੀ। ਦੇਖਣਾ ਇਹ ਹੋਵੇਗਾ ਵੀ ਹੁਣ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਕਿਹੋ ਜਿਹੀ ਕਾਰਵਾਈ ਜਿਹੜੀ ਹੈਗਾ
ਕਰਦਾ ਜਾਂ ਆਉਂਦੇ ਦਿਨਾਂ ਚ ਇਸ ਮਾਮਲੇ ਦੇ ਵਿੱਚ ਹੋਰ ਕੀ ਘਟਨਾ ਕਰਾਂਗਾ। ਅੱਛਾ, ਜਿਹੜਾ ਦੂਜਾ ਮਨਪ੍ਰੀਤ ਮਾਰਿਆ ਗਿਆ ਉਹ ਵੀ ਇਸ ਗਰੁੱਪ ਵਿੱਚ ਸ਼ਾਮਿਲ ਸੀ, ਜਿਵੇਂ ਤੁਸੀਂ ਦੱਸਿਆ ਕਿ ਪਹਿਲੇ ਮਨਪ੍ਰੀਤ ਨੂੰ ਛੱਲੇ ਨੂੰ ਤਾਂ ਬੁਲਾ ਕੇ ਲੈ ਕੇ ਗਏ, ਦੂਜਾ ਕਿਵੇਂ ਇਹਨਾਂ ਦੇ? ਉਹ ਉਹਨਾਂ ਦੇ ਨਾਲ ਪੈਦਲ ਆ ਰਿਹਾ ਸੀਗਾ ਜੀ, ਤੇ ਜਦੋਂ ਇਹ ਘਟਨਾ ਨੂੰ, ਇੱਕ ਨੌਜਵਾਨ ਗੱਡੀ ਦੇ ਵਿੱਚ ਬੈਠਾ ਸੀ, ਦੋ ਨੌਜਵਾਨਾਂ ਨੇ ਜਿਹੜਾ ਹੈਗਾ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਤੇ ਉਹ ਮੌਕੇ ਤੋਂ ਫਰਾਰ ਹੋਏ ਨੇ ਦੋਨੇ ਮਨਪ੍ਰੀਤ, ਜਿਹੜੇ ਇੱਕ ਛੱਲਾ ਇੱਕ ਵਿੱਕੀ, ਇਹ ਅੰਦਰੋਂ ਦੋਨੇ ਨਾਲ ਆਏ ਨੇ। ਉਹਨਾਂ ਚੋਂ ਜਿਹੜਾ ਛੱਲਾ, ਜਦੋਂ ਇਹਨਾਂ ਨੇ ਗੋਲੀਆਂ ਦਾਗ ਦਿੱਤੀਆਂ, ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੋਨਾਂ ਦੇ ਜਿਹੜਾ ਹੈਗਾ ਥੋੜੀ ਦੂਰੀ ਤੇ, ਆਪਾਂ ਮਹਿਜ ਆਪਾਂ ਕਹਿ ਸਕਦੇ ਹਾਂ ਵੀ 2-3 meter ਦੀ ਦੂਰੀ ਤੇ ਹੀ ਉਹਦੇ ਜਿਹੜਾ ਹੈਗਾ ਗੋਲ, ਪਹਿਲਾਂ ਉਹਦੇ ਪੱਟ ਚ ਗੋਲੀ ਮਾਰੀ ਗਈ, ਫਿਰ ਹੈਗਾ ਉਹਦੇ ਛਾਤੀ ਤੇ ਸਿੱਧੀਆਂ ਗੋਲੀਆਂ ਦਾਗੀਆਂ ਗਈਆਂ ਨੇ। ਕਿਤੇ ਨਾ ਕਿਤੇ ਜਿਹੜੇ ਹੈਗਾ ਮਨਸ਼ਾ ਇਹ ਵੀ ਜ਼ਾਹਰ ਹੁੰਦੀ ਹੈ, ਜੇ ਛੋਟੀ ਮੋਟੀ ਲੜਾਈ ਹੁੰਦੀ ਤਾਂ ਜਿਹੜਾ ਹੈਗਾ ਸਿੱਧੀਆਂ ਗੋਲੀਆਂ ਨਹੀਂ ਸੀ ਦਾਗੀਆਂ ਜਾਣੀਆਂ, ਪਰ ਉਹਨਾਂ ਨੇ ਇਸ ਢੰਗ ਨਾਲ ਗੋਲੀਆਂ ਚਲਾਈਆਂ ਗਈਆਂ ਮ੍ਰਿਤਕ ਨੌਜਵਾਨਾਂ ਤੇ ਵੀ ਉਹਨਾਂ ਦੀ ਮਨਸ਼ਾ ਉਹਨਾਂ ਨੂੰ ਕਤਲ ਕਰਨ ਦੀ ਉਹ ਸੀ। ਅੰਦਰੋਂ ਇੱਕ ਨੌਜਵਾਨ ਬੁਲਾ ਕੇ ਲੈ ਕੇ ਆਇਆ, ਇਸ ਦਾ ਮਤਲਬ ਉਹ ਇਹਨਾਂ ਨੂੰ ਜਾਣਦਾ ਸੀ, ਕਿਉਂਕਿ ਜੇ ਇਹ ਕਿਤੇ ਨਾ ਕਿਤੇ ਕੁਲਵੀਰ ਨਰੂਆਣਾ ਗਰੁੱਪ ਨਾਲ ਜੁੜੇ ਹੋਏ ਸੀ, ਇਸਦਾ ਮਤਲਬ ਇਹ ਆਪਦੇ ਆਪ ਨੂੰ ਅਲਰਟ ਜ਼ਰੂਰ ਰੱਖਦੇ ਹੋਣਗੇ। ਜੇ ਉਸ ਨੌਜਵਾਨ ਨਾਲ ਅੰਦਰੋਂ ਤੁਰ ਕੇ ਆਏ ਨੇ ਜੋ ਬੁਲਾ ਕੇ ਲੈ ਕੇ, ਤਾਂ ਇਸਦਾ ਮਤਲਬ ਉਹ ਉਹਨੂੰ ਜਾਣਦਾ ਸੀ। ਤੇ ਪੁਲਿਸ ਦਾ ਇਸ ਮਾਮਲੇ ਦੇ ਉੱਤੇ ਡਿਟੇਲ ਦੇ ਵਿੱਚ ਕੋਈ ਖਾਸ ਬਿਆਨ? ਫਿਲਹਾਲ ਦੇਖੋ ਉਹਨਾਂ ਨੇ ਜਿਹੜੇ ਹੈਗਾ ਟੀਮਾਂ ਬਣਾ ਦਿੱਤੀਆਂ ਗਈਆਂ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਆ, ਤੇ ਇਸ ਮਾਮਲੇ ਉੱਤੇ ਬਹੁਤੀ ਬੋਲਣ ਤੋਂ ਜਿਹੜਾ ਹੈਗਾ ਗੁਰੇਜ਼ ਕੀਤਾ ਜਾ ਰਿਹਾ ਪੁਲਿਸ ਅਧਿਕਾਰੀਆਂ ਵੱਲੋਂ, ਕਿਉਂਕਿ ਦੇਖੋ ਚੋਣ ਜ਼ਾਬਤਾ ਲੱਗਿਆ ਹੈ, ਐਡੀ ਵੱਡੀ ਘਟਨਾ ਵਾਪਰ ਜਾਣੀ ਕਿਤੇ ਨਾ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕਰਦੀ ਹੈ। ਜੀ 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 ਕੋਈ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਤੇ ਹੁਣ ਮੇਰੇ ਨਾਲ ਬਟਾਲੇ ਤੋਂ ਸੀ, ਸੋ ਬਟਾਲੇ ਆਪਾਂ ਜਾਣ ਤੋਂ ਪਹਿਲਾਂ ਇੱਕ ਵਾਰ ਚੱਲਦੇ ਹਾਂ ਅਬੋਹਰ, ਮੇਰੇ ਨਾਲ ਅਵਤਾਰ ਜੀ ਇਸ ਵਕਤ ਜੁੜ ਗਏ ਨੇ। ਅਵਤਾਰ ਜੀ ਸਤਿ ਸ਼੍ਰੀ ਅਕਾਲ। ਫਾਜ਼ਿਲਕਾ ਦੇ ਵਿੱਚ ਪੁਲਿਸ ਵਾਲੇ ਧਰਿੰਬੜ ਦਿੱਤੇ ਗਏ ਨੇ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਬੜਾ ਭਾਰੀ। ਬਿਲਕੁਲ, ਦੇਖੀਏ ਤਾਂ ਪੰਜਾਬ ਚ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਕਿਤੇ ਲੱਗਦਾ ਨੀ ਮਤਲਬ ਪੁਲਿਸ ਕਿਤੇ ਆਪਣੀ ਜਿਹੜੀ ਜ਼ਿੰਮੇਵਾਰੀ ਨੂੰ ਸਮਝ ਰਹੀ ਹੈ। ਹਾਲਾਂਕਿ ਤੁਸੀਂ ਦੇਖੋ ਕਿ ਬਠਿੰਡੇ ਦੀ ਅੱਜ ਜਿਹੜੀ ਹੈ ਨਰੂਆਂ ਦੇ ਦੋ ਸਾਥੀ ਜਿਹੜੇ ਸੀਗੇ ਉਹਨਾਂ ਤੇ ਹਮਲਾ, ਉਸ ਤੋਂ ਪਹਿਲਾਂ ਕੱਲ ਜਿਹੜੀ ਵਾਰਦਾਤ ਜਿਹੜੀ ਅਬੋਹਰ ਦੇ ਵਿੱਚ ਹੋਈ ਹੈ, ਉਹ ਵੀ ਥਾਣੇ ਦੇ ਕੁਛ ਹੀ ਦੂਰੀ ਤੇ ਨੌਜਵਾਨ ਨੂੰ ਘਰੋਂ ਬੁਲਾ ਕੇ ਇੱਕ ਜਣਾ ਲੈ ਕੇ ਆਉਂਦਾ ਗਲੀ ਦੇ ਵਿੱਚ, ਉਸਦਾ ਕਤਲ ਕਰ ਦਿੱਤਾ ਆਪਣੇ ਤਿੰਨ ਸਾਥੀਆਂ ਦੇ ਨਾਲ ਮਿਲ ਕੇ। ਸੀਸੀਟੀਵੀ ਦੀ ਜਿਹੜੀ ਫੁਟੇਜ ਹੈ ਉਹ ਸਪਸ਼ਟ ਦੇ ਸਿੱਧਾ ਸਾਫ਼ ਤੌਰ ਤੇ ਜਿਹੜੀ ਨਜ਼ਰ ਆਉਂਦੀ ਹੈ ਕਿ ਕਿਸ ਤਰ੍ਹਾਂ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਬੜੀ ਬੇਬਾਕੀ ਦੇ ਨਾਲ ਦਿੱਤਾ ਹੈਗਾ, ਮਤਲਬ ਉਹਨਾਂ ਦੇ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਸੀਗਾ ਕਿ ਪੂਰੇ ਚਿੱਟੇ ਦੇ ਨੇ ਜਿਹੜੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਤੇ ਅੱਜ ਜਿਹੜੀ ਵਾਰਦਾਤ ਜਿਹੜੀ ਫਾਜ਼ਿਲਕਾ ਦੇ ਜਿਹੜੇ ਬਾਰਡਰ ਏਰੀਏ ਚ ਹੋਈ ਹੈ, ਪਿੰਡ ਮੌਜ਼ਮ ਦੇ ਵਿੱਚ ਹੋਈ ਹੈ। ਐਕਸਾਈਜ਼ ਦੀ ਟੀਮ ਗਈ ਸੀ ਪੁਲਿਸ ਦੇ ਟੀਮ ਦੇ ਨਾਲ, ਉਹਨਾਂ ਨੂੰ ਕੁਛ ਸੂਚਨਾ ਮਿਲੀ ਸੀ ਕਿ ਉੱਥੇ ਨਜਾਇਜ਼ ਸ਼ਰਾਬ ਹੋ ਸਕਦੀ ਹੈ ਇੱਕ ਢਾਣੀ ਦੇ ਵਿੱਚ। ਜਦੋਂ ਉੱਥੇ ਪਹੁੰਚੇ ਤੇ ਢਾਣੀ ਦੇ ਲੋਕ ਜਿਹੜੇ ਸੀਗੇ ਉਹਨਾਂ ਨੂੰ ਲੱਗਿਆ ਕਿ ਪੁਲਿਸ ਜਿਹੜੀ ਛਾਪਾ ਮਾਰ ਰਹੀ ਹੈ, ਛਾਪਾ ਮਾਰਨ ਆ ਚੁੱਕੀ ਹੈ। ਉੱਥੋਂ ਦੋ ਤਿੰਨ ਜਣੇ ਜਦੋਂ ਭੱਜੇ ਆ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਇੱਕ ਜਣੇ ਨੂੰ ਪਕੜ ਲਿਆ। ਜਦੋਂ ਇੱਕ ਵਿਅਕਤੀ ਨੂੰ ਪਕੜ ਲਿਆ ਤਾਂ ਬਾਕੀ ਲੋਕਾਂ ਨੇ ਉਹਨੂੰ ਛੁਡਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਕਾਮਯਾਬ ਨਹੀਂ ਹੋਏ ਉਹ, ਤਾਂ ਪੁਲਿਸ ਦੀ ਟੀਮ ਦੇ ਉੱਤੇ ਇੱਟਾਂ ਰੋੜੇ ਡਾਂਗਾਂ ਦੇ ਨਾਲ ਹਮਲਾ ਹੋ ਜਾਂਦਾ ਹੈ ਤੇ ਪੁਲਿਸ ਕੁਛ ਵੀ ਨਹੀਂ ਕਰ ਸਕਦੀ। ਬਚਾਵ ਜ਼ਰੂਰ ਉਹਨਾਂ ਨੇ ਆਪਣਾ ਕੀਤਾ, ਲੇਕਿਨ ਅੱਗਿਓਂ ਕੀ ਕਾਰਵਾਈ ਸੀ, ਕਿਸ ਤਰ੍ਹਾਂ ਦੀ ਕਰਨੀ ਚਾਹੀਦੀ ਸੀਗੀ ਲੋਕਾਂ ਦੇ? ਤੁਸੀਂ ਸਵਰਨ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਹਾਲਾਤ ਦੇਖੋ ਪੰਜਾਬ ਦੇ, ਕਿ ਲੋਕਾਂ ਦਾ ਡਰ ਜਿਹੜਾ ਪੁਲਿਸ ਦਾ ਡਰ ਸੀਗਾ ਦਿਲਾਂ ਚੋਂ ਬਿਲਕੁਲ ਹੀ ਨਿਕਲ ਚੁੱਕਿਆ, ਕੋਈ ਖੌਫ ਨਹੀਂ ਹੈ। ਚੋਣ ਜ਼ਾਬਤਾ ਲੱਗ ਚੁੱਕਿਆ ਹੈ, ਲੇਕਿਨ ਲੱਗਦਾ ਨੀ ਕਿ ਮਤਲਬ ਕਿਸੇ ਤਰ੍ਹਾਂ ਦਾ ਕੋਈ ਅਸਰ ਲੋਕਾਂ ਦੇ ਵਿੱਚ ਹੈਗਾ। ਅੱਜ ਵੀ ਤੁਸੀਂ ਦੇਖ ਸਕਦੇ ਹੋ ਅਸਲੇ ਲੈ ਕੇ ਆਮ ਲੋਕ ਤੁਰੇ ਫਿਰਦੇ ਹੈ, ਮਤਲਬ ਕਿਸੇ ਨੂੰ ਕੋਈ ਕੁਛ ਨਹੀਂ। ਪੁਲਿਸ ਨਾਕੇ ਜ਼ਰੂਰ ਲਗਾਉਂਦੀ ਹੈ, ਲੇਕਿਨ ਆਮ ਲੋਕਾਂ ਵਾਸਤੇ ਪਰੇਸ਼ਾਨੀ ਜਿਹੜੀ ਖੜੀ ਹੁੰਦੀ ਹੈ ਉਹਦੇ ਕਰਕੇ। ਸ਼ਰੀਫ ਬੰਦੇ ਨੂੰ ਜੀ ਬਿਲਕੁਲ ਸਾਡਾ ਲਈ ਜਿੰਦਰੇ ਹੋ ਗਏ, ਮਤਲਬ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਆ ਸਮਾਜਿਕ ਤੱਤਵ ਨੇ, ਉਹਨਾਂ ਨੂੰ ਤਾਂ ਕਿਸੇ ਤਰ੍ਹਾਂ ਦਾ ਡਰ ਹੀ ਹੈ ਨੀ। ਇਹ ਜਿਹੜੀਆਂ ਘਟਨਾਵਾਂ ਲਗਾਤਾਰ ਜਿਹੜੀਆਂ ਅੱਜ ਪੰਜਾਬ ਦੇ ਵਿੱਚ ਜਿਹੜੀਆਂ ਕੱਲ ਹੋਈਆਂ ਅੱਜ ਹੋਈਆਂ ਹੈਗੀਆਂ, ਮਤਲਬ ਇਹ ਦੱਸਦੀਆਂ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਬਹੁਤ ਬੁਰੀ ਤਰ੍ਹਾਂ ਜਿਹੜੀ ਹੈ ਚਰਮਰਾ ਚੁੱਕੀ ਹੈ, ਤੇ
आम लोग जड़े है जी वो बिल्कुल जड़े डरे हुए है कि चोन जाबते दे बाद जे इस तरह दी घटनावां हो रही है थाने दे नेड़े वारदात होनी चिट्टे दिन एक नौजवान का कदर कर देना उस तो बाद वड्डी गल सुरन जी ये भी है कि तुसी पुलिस दा रवैया वेखो जी पुलिस परिवार जड़ा है वो लाश लैके बूहे च बैठ जांदा है कि सानू इंसाफ चाहिए कार्रवाई की जाए जी सीसीटीवी दे विच जे है चार जने जड़े सीगे जड़े जिन्होंने वारदात नूं अंजाम दिता उन्हां दे चेहरे कुछ कुछ नजर आ रहे हैं लेकिन पुलिस उन्हां नूं यही भरोसा दिंदी है कि कार्रवाई करांगे लेकिन वो थाने दे अंदर बैठी डीएसपी संदीप सिंह उत्थे बैठे रहे थाने दे विच उन्हां तों ये नहीं होया कि जिहड़ा परिवार दुखी है जिहदे उत्ते एड्डी वड्डी जिहड़ी हैगा भार टुट गया दुखां दा उहदे कोले जाइए या तां उन्हां नूं हौसला दईए नाल ही कार्रवाई दी उन्हां नूं गल कहीए कि असीं कार्रवाई करन नूं तैयार है मतलब ये जिहड़ियां गल्लां हैगियां पुलिस दे कितें ना पूरी दी पूरी कार्रवाई ते वी जिहड़ा वड्डा सवालिया चिन्ह है दुश्मनी दा मामला सी जां कोई लैण देण दा मामला सी जां कि क्योंकि जी बिल्कुल सुरंग हजे तक पुलिस एस किसी भी जड़ा हैगा मतलब हल नहीं कर सकी कि आखिर मामला की सीगा जिवें कि लोगों का कहना कि मुंडा जड़ा बड़ा साउ सीगा कदे लड़िया नहीं कदे जे उहदे कोई इस तरह के जो उदाहरण दिते कि जे उहदे कोई थप्पड़ भी मार दिंदा सी तां उहने अग्गों कोई जवाब नहीं दिता लेकिन सुरेंद्र कोई ना कोई गल तां इहदी विच वाली हैगी लोगों के ओनू घरों बुलाना है यदा मतलब कोई ना कोई जानकार सीगा ओहदा जिहड़ा ओहदे नाल ओह गली दे विच आया फिर उत्थे अग्गे ओहदे साथी सीगे तीन उन्होंने कापे मारे तेजदार हथियारां दे नाल उत्थे ओहनू जिहड़ा बुरी तरह फटड़ करके चले गए है गंगानगर पहुंचे उत्थे ओहदी मौत हो जांदी है इह वी अज इहदा मौजम जिहड़ा मामला होया देखो ये कोई पहला मामला नहीं है इस तो पहला भी जड़ा बॉर्डर के कुछ जड़े अजिहे पिंड है कि जिथे नजायज शराब जड़ी है कड़ी जांदी है लोग जड़े उत्थे इस चीज के आदि है मालम पिंड हैगा बुरी तरह बदनाम इसे गल नूं लैके है पुलिस ही टीमां जांदियां कई बारी छापे मारी है कई बारी उन्हां ते हमले होए है लेकिन वड्डी गल तुसीं देखो कि अज भी जड़ा पिंड दे जड़े कुछ लोग अजे है कि जड़े शराब का ही धंधा कर रहे हैं नजायज शराब कड़ी जांदी है लोगों एक्साइज टीम जांदी है बरामदगी हो जांदी है डिस्ट्रॉय उन्हों किता जांदा जिन्नी भी लाण मिलती है वड्डी गिनती च कोई 50,000 लीटर हुंदी है कदे कोई 80,000 लीटर हुंदी है लेकिन वो लोग उन्हां नूं शायद लगता है कि आह शराब दे नाल सानू जिहड़ा हैगा साडी आर्थिक जिहड़े है बहुत वड्डा सानू एक सहयोग मिल रहा है ना लेकिन वो ये गल नहीं सोचते कि नजायज शराब दे नाल लोगों नूं किन्ना नुकसान हो रहा है जी बिल्कुल सो बहुत बहुत शुक्रिया जी तुहाडा मेहरबानी ते हुण बड़ी खास खबर लैके मेरे नाल जुड़े ने गुरदासपुर तो नितिन लूथरा जी नितिन जी सत श्री अकाल धन्यवाद जिला गुरदासपुर जो रवा साहब चढ़िया जुड़ नहीं सकिया गुरदासपुर वालों माझे वालों कह दवा साल दी मुबारक जी धन्यवाद जी कहिंदे इक गाना बणिया ना मेल करा दे रब्बा हां जी दिल्ली ते लाहौर दा पर एक गल आपां कह सकदे आ कि दिल्ली ते लाहौर दा मेल नहीं हो रहा पर कहिंदे बाबे नानक दा करतारपुर जिहड़ा हैगा उह दिलां दे ते भरावां दे मेल जरूर करा रहा है बिल्कुल धन्नेवाले साहब इह च कोई शक नहीं ते कोई शुबा नहीं देखो शुरुआत करांगा गुरु नानक देव जी महाराज जी इहनूं जोड़िया जांदा गुरु नानक नाम लेवा संगतां दे नाल जी जी ते जिथे गुरु नानक नाम लेवा संगत आ जांदी उहदे च ना ते फिर सिख रहिंदा ना मुसलमान रहिंदा ना हिंदू रहिंदा ना ईसाई रहिंदा जी ਉਹ ਕੇਵਲ ਤੇ ਕੇਵਲ ਗੁਰੂ ਨਾਨਕ ਨਾਮ ਲੈਵਾ ਸੰਗਤ ਹੀ ਬਣ ਜਾਂਦੀ ਹੈ ਤੇ ਦੂਸਰੇ ਪਾਸੇ ਅੱਜ ਦੇ ਅਯੋਗੇ ਯੁੱਗ ਦੀ ਗੱਲ ਕਰਾਂ ਜੀ ਤਾਂ ਕਿਹਾ ਜਾਂਦਾ ਕਿ ਸੋਸ਼ਲ ਮੀਡੀਆ ਜਿਹੜਾ ਵਾ ਇਹ ਕਈਆਂ ਨੂੰ ਬਦਨਾਮ ਕਰ ਦਿੰਦਾ ਕਈਆਂ ਦਾ ਨਾਮ ਕਰ ਦਿੰਦਾ ਜੀ ਪਰ ਅੱਜ ਜਿਹੜੀ ਖਬਰ ਪੰਜਾਬ ਟੂਡੇ ਦੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਲਿਸਨਰਸ ਨਾਲ ਸਾਂਝੀ ਕਰਨ ਲੱਗੇ ਹਾਂ ਜੀ ਉਹ ਇਹ ਆ ਕਿ ਜਿਹੜਾ ਸੋਸ਼ਲ ਮੀਡੀਆ ਵਾ ਇਹਨੇ ਅੱਜ 70 ਸਾਲ ਬਾਅਦ ਦੋ ਭਰਾਵਾਂ ਦਾ ਮੇਲ ਕਰਾ ਦਿੱਤਾ ਜੀ सोशल मीडिया से एक बुजुर्ग अपनी वीडियो पाता वा अपनी दरखास्त लांदा वा अपने दिल दे वलवले कट के रखता वा कि मेरा भरा पाकिस्तान दे विच पता नहीं जीउंदा कि मोया उसनू किस नाम ना बुलाया जांदा कि वो है भी है कि नहीं अगर वो है वा तो मैं उनू मिलना चाहना जी मिलना भी चाहना ते गुरु नानक दे दर ते जाके सो ਉਹ ਪੁਕਾਰ ਕਹਿ ਲੋ ਗੁਰੂ ਨਾਨਕ ਦਾ ਆਸ਼ੀਰਵਾਦ ਕਹਿ ਲੋ ਤੇ ਉਹਦੀ ਅਰਦਾਸ ਕਹਿ ਲੋ ਕਿਉਂਕਿ ਸਾਡੀ ਅਰਦਾਸਾਂ ਚ ਵੀ ਕਿਹਾ ਜਾਂਦਾ ਕਿ ਵਿਛੜੇ ਧਾਮਾਂ ਨੂੰ ਮਿਲਾਇਆ ਜਾਏ ਜੀ ਜੀ
ਜਿੱਥੇ ਵਿਛੜੇ ਧਾਰਾਂ ਨੂੰ ਮਿਲਾਉਣ ਦੀ ਗੱਲ ਕੀਤੀ ਜਾਂਦੀ ਆ, ਉੱਥੇ ਵਿਛੜੀਆਂ ਰੂਹਾਂ ਨੂੰ ਮਿਲਾਉਣ ਦੀ ਗੱਲ ਵਿੱਚ ਹੀ ਆ ਜਾਂਦੀ ਆ। ਸੋ ਅੱਜ 70 ਸਾਲ ਬਾਅਦ ਕਿਹਾ ਜਾਵੇ ਕਿ ਬੀਤੇ ਦਿਨ ਪਾਕਿਸਤਾਨ ਗੁਰਦੁਆਰਾ ਕਰਤਾਰਪੁਰ ਸਥਿਤ ਪਾਕਿਸਤਾਨ ਜੀ ਦੋ ਭਰਾਵਾਂ ਦਾ ਮੇਲ ਹੁੰਦਾ ਔਰ ਮੰਜ਼ਰ ਦੇਖ ਕੇ ਹਰ ਉਹ ਵਿਅਕਤੀ ਜਿਹਦੇ ਅੰਦਰ ਦਿਲ ਧੜਕਦਾ ਉਹ ਭਾਵੁਕ ਹੋ ਜਾਂਦਾ ਹੈ। ਉਹ ਇਸ ਕਰਕੇ ਕਿ ਇੱਕ ਭਰਾ ਹਿੰਦੁਸਤਾਨ ਦੀ ਧਰਤੀ ਦੇ ਲਹਿੰਦੇ ਪੰਜਾਬ ਚ ਤੇ ਦੂਸਰਾ ਭਰਾ ਪਾਕਿਸਤਾਨ ਦੇ ਵਿੱਚ ਹੁੰਦਾ ਜੀ, ਮੇਲ ਹੁੰਦਾ ਖਾ ਕੇ ਗੁਰੂ ਨਾਨਕ ਦੀ ਧਰਤੀ ਤੇ ਸ੍ਰੀ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਜੀ। ਤੇ ਦੋਵੇਂ ਭਰਾ ਜਦੋਂ ਗਲੇ ਲੱਗਦੇ ਨੇ ਤਾਂ ਦੋਵੇਂ ਪੰਜਾਬ ਕੀ ਦੋਵੇਂ ਕਾਇਨਾਤਾਂ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਉਹ ਹੰਝੂ ਵੇਖ ਕੇ ਜੀ, ਤੇ ਮੇਲ ਕਰਾਉਂਦਾ ਸੋਸ਼ਲ ਮੀਡੀਆ। ਸੋ ਬੜੀ ਭਾਵੁਕ ਜੀ ਇਹ ਖਬਰ ਸੀ, ਦਿਲ ਨੂੰ ਸਕੂਨ ਦੇਣ ਵਾਲੀ। ਆਪਾਂ ਅਕਸਰ ਤੁਸੀਂ ਸਾਡੇ ਤੋਂ ਬਹੁਤ ਸੀਨੀਅਰ ਹੋ, ਅਸੀਂ ਤੁਹਾਡੇ ਤੋਂ ਬਹੁਤ ਕੁਝ ਸਿੱਖਿਆ ਕਰਨ ਵਾਲੀ ਹੈ ਸਾਹਿਬ, ਅਕਸਰ ਤੁਸੀਂ ਸ਼ਬਦ ਵਰਤਦੇ ਹੋ ਕਿ ਦਿਲ ਨੂੰ ਦਹਿਲਾਉਣ ਵਾਲੀ ਖਬਰ, ਪਰ ਅੱਜ ਤੁਸੀਂ ਵੀ ਇਹ ਗੱਲ ਕਹੋਗੇ ਕਿ ਦਿਲ ਨੂੰ ਸਕੂਨ ਦੇਣ ਵਾਲੀ ਖਬਰ। ਬਹੁਤ ਘੱਟ ਹੁੰਦਾ ਬਣ ਵਾਲੇ ਸਾਹਿਬ ਕਿ ਦਿਲ ਨੂੰ ਸਕੂਨ ਦੇਣ ਵਾਲੀ ਖਬਰ ਮਿਲੇ ਜੀ। ਇਹ ਖਬਰ ਵੇਖ ਕੇ ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਪਿਆਂ ਨੂੰ, ਆਪਣੇ ਦਾਦਾ ਜੀ ਤੋਂ ਗਾਂਹ ਚਲੇ ਜਾਈਏ, ਪੜਦਾਦਾ ਜੀ ਜਾਂ ਹੋਰ ਅਗਲੀਆਂ ਪੀੜ੍ਹੀਆਂ, ਵੇਖ ਕੇ ਇਹ ਹੈਰਾਨੀ ਹੁੰਦੀ ਹੈ ਕਿ ਏਦਾਂ ਦਾ ਵੀ ਮੰਜ਼ਰ ਸੀ ਕਿ ਭਰਾ ਭਰਾ ਤੋਂ ਵਿਛੜ ਗਿਆ, ਪਿਓ ਪੁੱਤ ਤੋਂ ਵਿਛੜ ਗਿਆ, ਭੈਣ ਮਾਂ ਤੋਂ ਵਿਛੜ ਗਈ, ਤੇ ਜਦੋਂ ਮਿਲਦੀ ਆ ਤੇ ਫਿਰ ਅਜਿਹਾ ਇੱਕ ਦ੍ਰਿਸ਼ ਬਣਦਾ ਜਿਹਨੂੰ ਵੇਖ ਕੇ ਗਾਂਹ ਆਉਣ ਵਾਲੀਆਂ ਪੀੜ੍ਹੀਆਂ ਇਹ ਗੱਲ ਜ਼ਰੂਰ ਕਹਿਣਗੀਆਂ ਵੀ ਕਦੀ ਮਾਪੇ ਨਾ ਵਿਛੜਨ, ਕਦੇ ਰਿਸ਼ਤੇ ਨਾ ਵਿਛੜਨ। ਸੋ ਕਰਤਾਰਪੁਰ ਸਾਹਿਬ ਦੇ ਵਿੱਚ ਇਹ ਮੇਲ ਹੋਇਆ, ਇੱਕ ਪਾਸੇ ਪੰਜਾਬ ਹਿੰਦੁਸਤਾਨ ਦਾ ਰਹਿਣ ਵਾਲਾ 70 ਸਾਲਾ ਬਜ਼ੁਰਗ, ਦੂਸਰੇ ਪਾਸੇ ਪਾਕਿਸਤਾਨ ਦਾ ਰਹਿਣ ਵਾਲਾ ਜਿਹੜਾ ਉਸਦਾ ਵੱਡਾ ਭਰਾ, ਉਹਦੀ ਉਮਰ ਚ ਵਾਧਾ ਘਾਟਾ ਹੋ ਸਕਦਾ ਇਹਨਾਂ ਦਾ। ਸੋ ਉਹ ਮਿਲ ਕੇ ਬੜੇ ਖੁਸ਼ ਹੋਏ। ਹੁਣ ਲੱਗਦਾ ਹੈ ਕਿ ਹੁਣ ਹਿੰਦੁਸਤਾਨ ਤੇ ਪਾਕਿਸਤਾਨ ਦੀਆਂ ਸਰਕਾਰਾਂ ਦਰਿਆ ਦਿਲ ਵਿਖਾਉਣ, ਵੱਡਾ ਦਿਲ ਕਰਨ, ਤੇ ਇਹਨਾਂ ਨੂੰ ਚਾਹੇ ਹਿੰਦੁਸਤਾਨ ਵਾਲਾ ਪਾਕਿਸਤਾਨ ਜਾਵੇ ਤੇ ਜਾਂ ਫਿਰ ਪਾਕਿਸਤਾਨ ਵਾਲਾ ਹਿੰਦੁਸਤਾਨ ਆਵੇ, ਘੱਟੋ ਘੱਟ ਉਹਨੂੰ ਬੰਦੇ ਨੂੰ, ਉਸ ਬੰਦੇ ਨੂੰ ਤਾਂ ਰਹਿਤ ਬਿਨਾਂ ਪਾਸਪੋਰਟ ਤੋਂ ਵੀ ਦੇ ਦੇਣ ਵੀ ਭਾਈ ਤੂੰ ਆਪਣੇ ਭਰਾ ਨਾਲ ਆ ਕੇ ਮਿਲ ਲੈ। ਸਭ ਕਹਿ ਰਹੇ ਹੋ ਪਰ ਇਹ ਗੱਲ ਜਿਹੜੀ ਆ ਉਹੀ ਗੱਲ ਦਿਲ ਨੂੰ ਸਕੂਨ ਦੇਣ ਵਾਲੀ ਗੱਲ ਆ ਕਿ ਉਹਨੂੰ ਬਿਨਾਂ ਪਾਸਪੋਰਟ ਤੋਂ ਵੀ ਜਾਣ ਦਿੱਤੇ, ਕਿਉਂਕਿ ਗੱਲ ਪਤਾ ਕੀ ਆ ਹੁਣ ਉਹ ਵਿਚਾਰੇ ਬਜ਼ੁਰਗ ਹੋ ਗਏ। ਦੇਖੋ 74 ਸਾਲ ਜੇ ਉਦੋਂ ਦੇ ਜਨਮੇ ਨੇ ਤਾਂ 74 ਜੇ ਸਮਝ ਲਓ 2 ਸਾਲ ਦਾ ਵੀ ਬੱਚਾ ਹੋਵੇ ਉਦੋਂ, ਜਾਂ ਮੋਟੀ ਜਿਹੀ ਗੱਲ ਲੈ ਲਓ ਜੇ ਉਹਦਾ ਜੀ ਕਰਦਾ ਮਿਲਣ ਨੂੰ, ਜੇ ਉਹਦਾ ਇੱਕ ਦਾ ਉੱਧਰ ਰਹਿ ਗਿਆ ਛੋਟਾ ਇੱਧਰ ਜਨਮ ਲੈ ਲਿਆ, ਉਹਨੂੰ ਵੀ ਜੇ ਸਰਕਾਰਾਂ ਮਿਲਾ ਦੇਣ ਖੁੱਲੇ ਦਿਲ ਨਾਲ, ਇਹ ਪੁੰਨ ਵਾਲਾ ਪੁੰਨ ਵਾਲਾ ਕੰਮ। ਦੇਖੋ ਦਨਵਾਲੇ ਸਾਹਿਬ, ਕਿਉਂਕਿ ਸਮਾਂ ਬਹੁਤ, ਪਤਾ ਨੀ ਜ਼ਿੰਦਗੀ ਦਾ, ਦੇਖੋ ਜੀਣਾ ਮਰਨਾ ਪਰਮਾਤਮਾ ਦੇ ਹੱਥ, ਬਿਲਕੁਲ ਬਿਲਕੁਲ, ਪਰ ਉਮਰ ਬਹੁਤ ਲੰਬੀ ਹੋ ਗਈ ਹੈ। ਤੁਸੀਂ ਤਸਵੀਰਾਂ ਚ ਅਗਰ ਦੇਖਦੇ ਹੋਵੋਗੇ ਤਾਂ ਉਹਨਾਂ ਨੂੰ ਦੋ ਬੰਦੇ ਫੜ ਕੇ ਤੋਰਦੇ ਆ। ਹਾਂ, ਮੈਂ ਵੀਡੀਓ ਪਾ ਦਿੱਤੀ ਹੈ ਜੀ ਮੇਰੇ ਆਪਣੇ ਪੇਜ ਦੇ ਉੱਤੇ ਸਵਰਨ ਸਿੰਘ ਦਾਨੇ ਵਾਲੀ ਦੇ ਉੱਤੇ, ਮੇਰੇ ਕੋਲ ਪਹੁੰਚ ਗਈ ਹੈ ਵੀਡੀਓ। ਹਾਂ ਜੀ ਜੀ। ਸੋ ਆਪ ਅਸੀਂ ਜਦੋਂ ਬਾਹਰਲੇ ਮੁਲਕਾਂ ਦੀ ਗੱਲ ਕਰਦੇ, ਦਾਨੇ ਵਾਲੀ ਸਾਹਿਬ ਤੁਸੀਂ ਤਾਂ ਬਹੁਤ ਵਿਜ਼ਿਟ ਕੀਤਾ ਬਾਹਰਲੇ ਮੁਲਕਾਂ ਚ ਜੀ, ਤੇ ਉਹਨਾਂ ਦੀਆਂ ਜਿਹੜੀਆਂ ਸਰਹੱਦਾਂ ਨੇ ਉੱਥੇ ਕੋਈ ਤਾਰਾਂ ਨੀ ਲੱਗੀਆਂ, ਕੋਈ ਚੋਰ ਨੀ ਜਾਂਦੇ ਉੱਥੇ, ਕੋਈ ਡਾਕੂ ਨੀ ਜਾਂਦੇ। ਯੂਰਪ ਦੇ ਵਿੱਚ ਤਾਂ ਕੁਰਸੀ ਇੱਕ ਇੱਧਰ ਡਈ ਹੈ, ਇੱਕ ਉੱਧਰ ਡਈ ਹੈ, ਬੈਠੇ ਗੱਲਾਂ ਮਾਰੀ। ਠੀਕ ਆ, ਇਹ ਦ੍ਰਿਸ਼ ਆਪਾਂ ਪੰਜਾਬੀਆਂ ਨੇ ਵੇਖਿਆ ਵਾ, ਕਿਉਂਕਿ ਉੱਧਰ ਬੈਠ ਕੇ ਉਹ ਆਪਣੇ ਘਰੋਂ ਖਾਣਾ ਬਣਾ ਕੇ ਲਿਆਉਂਦੇ, ਆਪਣੇ ਘਰ ਬਣਾ ਕੇ, ਔਰ ਇਮਾਨਦਾਰੀ ਇੰਨੀ ਆ, ਨੈਸ਼ਨੈਲਿਟੀ ਇੰਨੀ ਆ ਕਿ ਉਹ ਲਾਈਨ ਕ੍ਰੋਸ ਨੀ ਕਰਦੇ, ਸਗੋਂ ਉੱਥੇ ਬਹਿ ਕੇ ਪਿਕਨਿਕ ਸਪੋਟ ਬਣਦਾ, ਔਰ ਉਹ ਹੱਥ ਲੰਬਾ ਕਰਕੇ ਉਧਰ ਆਪਣਾ ਖਾਣਾ ਪਰੋਸਦੇ ਆ, ਉਹ ਇੱਧਰ ਖਾਣਾ ਪਰੋਸਦੇ ਆ। ਵੀਡੀਓ ਵੀ ਇੱਕ ਬੜੀ ਵਾਇਰਲ ਹੋਈ ਸੀ ਜੀ, ਕੈਨੇਡਾ ਤੇ ਅਮਰੀਕਾ ਦੇ ਬਾਰਡਰ ਦੀ, ਉਹ ਆਪਣੇ ਸਿੰਘ ਸੀਗੇ, ਪਰਿਵਾਰ ਸੀ ਉਹ, ਅਸੀਂ ਵੀ ਲੋਕਡਾਊਨ ਕਰਕੇ ਨਹੀਂ ਮਿਲ ਸਕੇ। ਪੰਜਾਬ ਟੂਡੇ ਰੇਡੀਓ ਵੱਲੋਂ ਸੁਣਦੀਆਂ ਸਰਕਾਰਾਂ ਨੂੰ ਇਹ ਅਪੀਲ ਕਰਾਂਗੇ ਕਿ ਹੋਰ ਕਿਸੇ ਨੂੰ ਤਾਂ ਨਾ ਸਹੀ, ਅਜਿਹੇ ਪਰਿਵਾਰ ਜਿਹੜੇ ਕਿ 70-70 ਸਾਲ ਹੋ ਗਏ ਨੇ ਇੱਕ ਦੂਜੇ ਦੀਆਂ ਰੂਹਾਂ ਤੋਂ ਵਿਛੜਿਆਂ ਨੂੰ, ਉਹਨਾਂ ਨੂੰ ਜ਼ਰੂਰ ਮਿਲਾਉਣ ਦਾ ਇੱਕ ਸਾਧਨ ਬਣਾਇਆ ਜਾਵੇ ਇਸ ਬਜ਼ੁਰਗ ਦੇ ਨਾਲ। ਇਹਦਾ ਕੋਈ ਅਟੈਂਡਡ ਜਿਹਨੂੰ ਖੁੱਲਾ ਵੀਜ਼ਾ ਦਿੱਤਾ ਜਾਵੇ, ਚਾਹੇ ਉਹ 2 ਦਿਨ ਰਹੇ, 4 ਦਿਨ ਰਹੇ, 10 ਦਿਨ ਰਹੇ, ਤਾਂ ਕਿ ਜਾਂ ਇੱਧਰਲਿਆਂ ਨੂੰ ਉੱਧਰਲਾ ਵੀਜ਼ਾ ਦੇ ਦਿੱਤਾ ਜਾਵੇ, ਜਾਂ ਫਿਰ ਪਾਕਿਸਤਾਨ ਦੀ ਸਰਕਾਰ ਵੱਡਾ ਦਿਲ ਕਰੇ, ਹਾਂ ਕੋਈ ਉੱਧਰ ਵਾਲੇ ਨੂੰ ਇੱਧਰ ਦਾ ਵੀਜ਼ਾ ਦੇ ਦੇ, ਤਾਂ ਕਿ ਦੋਵੇਂ ਰੂਹਾਂ ਆਪਸ ਚ ਮਿਲਣ, ਜਿਹੜਾ ਉਹਨਾਂ ਦਾ ਰਹਿੰਦਾ ਸਮਾਂ, ਦੋਵੇਂ ਭਰਾ ਇਕੱਠੇ ਰਹਿਣ, ਉਹ ਯਾਦਾਂ ਤਾਜ਼ੀਆਂ ਕਰਨ। ਪਤਾ ਨੀ ਉਹ 2 ਸਾਲ ਦੇ ਵਿਛੜੇ ਸਨ, 5 ਸਾਲ ਦੇ ਵਿਛੜੇ ਸਨ, ਸੋ ਉਹ ਜਿਹੜਾ 70 ਸਾਲ ਦਾ ਗੈਪ ਆ ਉਹ ਕੁਝ ਸਮੇਂ ਚ ਜਦੋਂ ਤੱਕ ਉਹਨਾਂ ਦੀ ਜ਼ਿੰਦਗੀ ਉਹ ਪੂਰੀ ਹੋ ਸਕੇ। ਨਾਲ ਹੀ ਦਨਵਾਲੇ ਸਾਹਿਬ, ਅਗਰ ਸਮਾਂ ਹੈ ਤੇ ਮੈਂ ਕੱਲ ਆਉਣ ਵਾਲਾ ਕੱਲ ਜਿਹੜਾ ਵਾ ਉਹਦੇ ਬਾਰੇ ਵੀ ਜਾਣਕਾਰੀ ਬਿਲਕੁਲ ਦਿਓ ਜੀ, ਬਿਲਕੁਲ ਦਿਓ, ਸਮਾਂ ਹੈ। ਸਾਡਾ ਮਾਝੇ ਦੀ ਇੱਕ ਬੜੀ ਵੱਡੀ ਤਿਉਹਾਰ ਹੁੰਦਾ ਜੀ, ਉਹ ਤਿਉਹਾਰ ਹੁੰਦਾ ਲੋਹੜੀ ਦਾ ਜੀ, ਜਿਹੜਾ ਕਿ ਖਾਸ ਕਰਕੇ ਅੰਮ੍ਰਿਤਸਰ ਔਰ ਬਟਾਲੇ ਦੇ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਇਸ ਵਿੱਚ ਜਿੱਥੇ ਬਾਹਰਲੇ ਸੂਬਿਆਂ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਅਸੀਂ ਲੋਕ ਬੁਲਾਉਂਦੇ ਹਾਂ, ਖਾਸ ਕਰਕੇ ਮਾਝੇ, ਅਸੀਂ ਲੋਕ ਤਾਂ ਕਹਿ ਰਹੇ ਹਾਂ ਕਿ ਮੈਂ ਵੀ ਮਾਝੇ ਦਾ ਰਹਿਣਾ। ਸੋ
मालवे दे और दुआबे दे रिश्तेदार नूं भी यही सद रहे भी आओ बई साडे घर लोहड़ी है। अच्छा जी। सो यह लोहड़ी कल और लोगों ने बड़ी खुले दिल में तैयारी की है। इस बार करीब करीब दो साल बाद कोरोना काल तो बाद पिछले साल मैं तुम्हें जानकारी दे रहा कि पिछले साल लोगों ने जे गुड्डी विक्रेता सन या गुड्डी बनाते सन पतंग बनाते सन जी उन्होंने कोलों किसानी संलोगन दे अपने पतंगबाजी कराई सी जी उन्होंने लिखिया था पतंगा तो लिखिया था किसान एकता जिंदाबाद किसान मजदूर एकता जिंदाबाद इन्हें खेती कानून रद्द करो इस तरीके ना केंद्र सरकार नूं भी भंडिया इस बार रंग ही वखरा मिलेगा कल दाने वाले साहब वेखन नूं क्योंकि लोहड़ी का त्यौहार आ असी जदों उसे होलसेलर को गए तो की देखते हैं कि हर पार्टी हर सियासी पार्टी के लीडर के नाम दिया पतंगा बनिया दियां पतंगा बन गई लोग हम जिथे धरती से कह लवान धरती से कोड ऑफ कंडक्ट लग गया 14 फरवरी वोटा पैनिया सियासी लोग एक दूजे सियासी ना पेचे ला रहे उथे कल आकाश च भी सियासी पेचे लग रहे नजर आवगे एक सपोर्टर दूजे पार्टी के सपोर्टर की पतंग कट्ट की कोशिश करेगा यह भी एक वखरा नजारा देखने कल मिलेगा जी धन्यवाद जी सो बहुत बहुत मेहरबानी थोड़ी धन्यवाद जी धन्यवाद तो मैं कुछ ओ जे आवाज़ मेरी इतने पहुँच गई तो मैं तुहानू ओ अंश भी फ्रॉड किया जी मैं तुहानू ओ सुनाउण दी कोशिश करदा कि परिवार जिहड़ा मिल रहा है दोवे भरा जप्पी पा के एक दूजे दे बड़े भावुक पल ने जिहड़े कोई नी हजे भी जमाना इथे हो गए सो बिलकुल एह तुहानू आवाज एक मिनट की दूरी कराएंगे भरा किन्ने साल लाते इन्ना सफर जरा एक बॉर्डर ने दो भरावां नूं मिलण के पिछले साल इन्हां दी मुलाकात तो बाद भी दो साल का टाइम लग गया इन्हां भरावां नूं गल वक्री पहुंच दी जत्ती पहुंच दी अज सामे ओ वेखो जी तुहाडा भरा पछाण लिया बाबे ने 76 साल बाद गल वक्री पैण लगी है ऐसी गल कोई नी हजे भी जमाना इथे हो गए ਬਠਿੰਡਾ ਦੀ ਗ੍ਰੀਨ ਸਿਟੀ ਦੀ